ले हो उबारी साधु भक्त शांत सदा मेहरबाना सबना दे अदारी नानक दास संत पाछ परयो राख लेहो एह बारी। सतगुरु गरीब नवाज सच्चे पातशाह दसां पातशाहियां दे आत्मक स्वरूप गुरता गद्दी ते सुभायमान सतगुरु गुरु ग्रंथ साहिब पातशाह जी दे चरणां विच जुड़ बैठे गुरु सवारे सतसंगी जनों वाहिगुरु जी का खालसा वाहिगुरु जी की फतेह। आपो अपने हिरदयां विच आप जी सतगुरु गुरु ग्रंथ साहिब पातशाह जी का प्रेम लैके अपने वालों गुरु साहिब वालों कीतियां होईयां बख्शिशां नूं अगों होर प्राप्त करन लई और जो दाता सानू पहला मिलिया हन उन्हां दा शुकराना और धन्नवाद करन लई गुरसिख प्यार नाल अपने गुरु दे चरणां विच आउंदा है। जिंदगी दा जो दुख सुख है जरूरत है वो भी अपने मन की हर एक चीज गुरु नाल सांझी करनी हुंदी। इहदे नाल जदों असीं संसार दे अपने हर एक कार्ज नूं गुरु नाल सांझा करने अरदास करने उहदे नाल सानूं की मिलदा है। कई बारी जे दूसरा पक्ष लईए ते इह वी पक्ष आउंदा है भई बिन तुद होर जे मंगणा सिर दुखां दे दुख देह नाम संतोखिया उतरै मन की भुख मन की भुख लवे। पर सात संगत यह एक प्यार का नियम है प्यार का कानून है कि जिस थान से प्रेम को बधाना होवे उत्थे छोटी तो छोटी गल सांझी कीतिआं प्रेम विच वाधा हुंदा। जिवें आपां अपने मित्र नाल बैठ के छोटी छोटी गल सांझी कर रहे हैं कली वड्डी नहीं। और सतगुरु ने कहा कार्यां वास्ते भी कई बारी असीं तर्क की दुनिया में आ के कहिंदे हां भई काम पिया है ते गुरु नूं तू कहना है कि पिछे ते याद नहीं करदा इस सिद्धांत ते है कोई शक नहीं। यह सिर्फ उदों कहा जाता है जदों असीं बिल्कुल ही स्वार्थी हो जाइए जदों असीं बिल्कुल ही व्यापारी बन जाइए कि अपना काम कढ़िया ते उस तों बाद कोई नाता नहीं कोई वास्ता नहीं कोई रिश्ता नहीं। यह भी है बाबा फरीद साहब ने कहा है कि जदों तैनूं लोभ हुंदा है उदों तां बड़ा प्यार करना गुरु नाल उदों ते अरदास भी लंबी हो जाती है उदों ते पाठ भी लंबे हो जाते हैं उदों तां गल्लां होर हो जांदियां जदों लोभ निकल जाता है फिर छोटा क्यों है फिर भी तां वड्डा होना चाहिए ना सब कुछ। बाबा फरीद साहब ने बचन कहे ने जा लभता नेहो क्या लभता कूड़ा ने जे कले लोग दे आसरे तू आ रहे प्रेम नहीं तेरे विच ते फिर तेरा प्यार कदा है। लभता कूड़ा ने उदाहरण दिती कहिंदे किचन झत लंघाईऐ छप्पर टुटै नेहो जे जोर दी मीह पवे ते कच्चा मकान जां बनाई कोई छपरी किन्ना चिर कटेगी उस मीह ने उहदे विचों लंघ के अंदर नूं गिला कर देना। इसलिए कहिंदे लोभ भी कर कोई शक नहीं। सतगुरु ने वचन कीता जे भावना होवे ना ते लोभी प्रेमी बन जांदा है
कोई बड़ी गल नहीं है। एक थान से वचन होता है कि अपने लोभ को कीनो मीत, लोभ वास्ते मैं अपने परमात्मा नूं मित्र बनाया सी, लोभ कम पै गया। कोई भी कम पै सकता बंदा जिन्हें शरीर धारिया उन्ते लोड़ां दा अंत ही कोई नहीं। शरीर की तंदुरुस्ती उन्हें चाहिए, शरीर का निर्वाह उन्हें चाहिए, घर के सुख शांति की उन्हें लोड़ हुंदी है। ते सब तो वड्डी लोड़ है भी बंदे नूं याद ना भुले। मैं हुणे पिछे एक बेनती थां ते करके आ विशा साझा करांगा कि ये शब्द क्यों कहा कि हम अपराधी सब भूलते तुम बख्शण हारे। अपराध केड़ा है? अपराध होर कोई नहीं। गुरु साहब ने इसे पंक्ति विच कह दिता है कि परमात्मा नूं भुल जाने सब तो वड्डा अपराध है। हम अपराधी सद भूलते आई ने अपराध है और केड़ा है? जिन्हें वड्डा कतल कर लिया छोटे जे दे थले रह जाए उहदा की करना है? सब तो वड्डा अपराध केड़ा है? नाम ना जपै ते आत्म घाती, वह बंदे अपनी आत्मा का कतल कर रहे हैं। वह दात भी है, पर गुरु साहब कहते हैं कि लोभ वास्ते मैं तेनू मित्र बनाया सी, अपने अपने लोभ को कीनो मीत, सगल पदार्थ ते लोभ वास्ते पदार्थ मंगे सन, पदार्थ भी तू दे दिते ने संसार दे, ते सगल पदार्थ मुक्त पद दीत, ते मुक्ति का अहुदा भी मैनू दे दिता है। मुक्ति की है? क्योंकि गुरमत के अंदर कोई चीजा समझने की लोड़ है। साडे विच कई धारणावां ऐसिया ने जिहड़ियां पुरातनता विच जमीआं होईआं ने। जिस देश विच असीं जन्मे हां, जिस देश विच सिख धर्म की शुरुआत हुई है, उस देश विच एक लुक सी कि उस थां ते हर एक चीज विच हर एक चीज की पूजा की जाती सी। जे रुख सामने आ गया उहदे अगे लस्सी पाउणी है, जे पिपल आ गया उहदे अगे दीवा जगाउणा, अज तक चलदा। और यह दूजियां नूं कहण की लोड़ नहीं। तुसी पंजाब दे सेंटर विच दुआबे विच चले जाओ, तुसी जलंधर तों अगे लंघ जाओ, एक भी एकड़ थां खाली नहीं मिलेगा जिहदे विच इक चुल्ल इट्टा चार नहीं किसे लग जाओ। जदों लंघदे आ ना उत्थों, मन इक गल सोचदा है कि समागम वी असीं कराउंदे आ, सारा कुछ जिथे असीं कथा करन जांदे आ, हथ हो गई रहिंदे सिख ने आ, हर एक खेत के कोने के उत्ते चार इटा ला के उन्होंने मत्था टेकी जाते। उधरों गुरुद्वारे पिंड विच गुरुद्वारे भी है, की गल है? इहदे कारण गुरु ग्रंथ साहिब विच दस्से ने सास, इहदे कारण बड़े ने, इहदे कारण ने असीं अत दे लोभी हो गए हां। ते लोभी हो के बंदा फिर उन्हां थावां ते भी हाथ मारदा है जिथे कुछ भी नहीं हुंदा। भरतरी ने एक शतक लिखिया है, भरतरी राजा होया चक्रवर्ती, ते बराग दी सट खा के ध्यान देना, राज छड के सिंहासन छड के चला गया सी, क्योंकि इहनूं बराग दी चोट लगी। बादशाह सी, जिद्दण इहनूं पता लगा जिस राणी नूं तू सब तो ज्यादा प्यार करना उह तेरी नहीं है, बराग दी सट लग गई, इहने अपना सिंघासन तक दे उत्ते ला के रख के छड़ के चला गया। वो एक शतक लिखता है, उन्हें सैकड़े राणियां छड़ दित्तियां, ते एडा वड्डा राज छड़ दित्ता, सिंघासन त्याग दित्ता। लोगों ने कहा भी भरतरी बड़ा वड्डा वैरागी। मैं गल कर लगा भी लोभ जिहड़ा है बंदे नूं उत्थे भी हथ मारन लई मजबूर कर दिंदा जिथे कुछ भी नहीं होंदा। असीं क्यों अज थां थां ते भटके आ? इहदा कारण अग्ञान नहीं है, ध्यान देणा। इहदा कारण इह नहीं भी किसे नूं पता नहीं भी तुसीं गुरु ग्रंथ साहिब तों ते गुरु के सिखां तों बिना किसे अगे अपने मन दा दुख नहीं कहना। इह पता सारिआं नूं है सिक्खी दे सिधांत दा, पर करिए की? लोभ दी बंड साडे सिर ते एड्डी चढ़ गई, ना असीं कबरां छड्डदियां ने, ना असीं पिपल छड्डदे ने, ना असीं इट्टां जिथे मर्जी चार जोड़ के इकट्ठियां करके बह जाओ। उधरों असीं गुरुद्वारे भी जाते हैं, उधरों दूजे पासे भी जाते हैं, कोई थां नहीं छड्डनी। इहदा कारण अग्ञान नहीं है, इहने भी पता नहीं है। इहदा कारण साध संगत साडा लोभ है। मैं भरतरी की गल कर रहा सी, कोई शतक लिखता है जदों सारा कुछ छड़ के योगी बन गया ना, ध्यान देना,
ਜਿੱਦਣ ਉਹ ਗੋਰਖ ਕੋਲ ਗਿਆ ਸੀ, ਪਹਿਲੇ ਦਿਨ ਗੋਰਖ ਉਹਨਾਂ ਦਾ ਗੁਰੂ ਸੀ, ਉਹਨੇ ਕਿਹਾ ਵੀ ਮੈਂ ਸੰਸਾਰ ਤੋਂ ਬਰਾਤ ਖਾ ਕੇ ਆਇਆ, ਮੈਨੂੰ ਯੋਗ ਬਖਸ਼, ਯੋਗ ਦੀ ਦਾਤ ਦੇ, ਕਿਉਂਕਿ ਉਸ ਵੇਲੇ ਦਾ ਸਭ ਤੋਂ ਵੱਡਾ ਸੀ ਗੋਰਖ ਯੋਗੀ ਸੀ। ਉਹਨੇ ਕਿਹਾ ਵੀ ਤੂੰ ਤੇ ਭਰਤਰੀ ਹੈ, ਮੈਨੂੰ ਪਤਾ ਤੂੰ ਚੱਕਰਵਰਤੀ ਰਾਜ, ਤੇਰੇ ਬਸ ਦਾ ਯੋਗ ਕਮਾਉਣਾ ਨਹੀਂ, ਇੱਥੇ ਤੇ ਸਾਰਾ ਕੁਝ ਭੁੱਖੇ ਰਹਿਣਾ ਪੈਂਦਾ, ਕਈ ਕੁਝ ਕਹਿੰਦੇ ਮੈਂ ਸਭ ਕੁਝ ਕਰਾਂਗਾ, ਕਹਿੰਦੇ ਦੱਸ ਤੈਨੂੰ ਕੀ ਚਾਹੀਦਾ। ਉਸ ਰਾਜੇ ਨੇ, ਚੱਕਰਵਰਤੀ ਬਾਦਸ਼ਾਹ ਨੇ ਇੱਕ ਚੀਜ਼ ਮੰਗੀ ਸੀ, ਕਹਿਣ ਲੱਗਾ ਮੈਨੂੰ ਜੜ ਸਮਾਧੀ ਬਖਸ਼ੋ। ਇਹ ਯੋਗ ਦੀ ਇੱਕ ਤੰਦਰਾ ਹੈ, ਜੜ ਸਮਾਧੀ ਇੱਕ ਹੁੰਦੀ, ਸਮਾਧੀ ਵੈਸੇ ਤੁਸੀਂ ਲਾਓ ਤੇ ਆਪੇ ਤੋੜ ਲਓ ਘੰਟੇ ਬਾਅਦ। ਇਹ ਯੋਗੀਆਂ ਵਿੱਚ ਮੈਂ ਕਹਿ ਰਿਹਾ ਵੀ ਆਪਣੇ ਸਾਡੇ ਵਿੱਚ ਤੇ ਗੁਰੂ ਸਾਹਿਬ ਨੇ ਕਿਹਾ ਜੀ ਸਿਮਰਨੀ ਸਮਾਧੀ ਸਹਿ ਸਮਾਦ ਵਿੱਚ ਰਹਿੰਦਾ ਸਿੱਖ, ਮੈਂ ਯੋਗ ਦੀ ਗੱਲ ਕਰ ਰਿਹਾ। ਉਹਨੇ ਕਿਹਾ ਵੀ ਮੈਨੂੰ ਜੜ ਸਮਾਧੀ ਕਹਿੰਦੇ ਦੂਸਰੀ ਤੈਨੂੰ ਲਵਾ ਦੇਣੇ, ਆਪੇ ਲਾਲੀ ਆਪੇ ਖੋਲ। ਕਹਿਣ ਲੱਗਾ ਨਹੀਂ, ਮੈਂ ਸੰਸਾਰ ਤੋਂ ਇੰਨਾ ਅੱਕ ਗਿਆ, ਮੈਂ ਚਾਹੁੰਦਾ ਮੈਂ ਜਿਸ ਥਾਂ ਤੇ ਬਹਿ ਜਾ ਮੇਰੇ ਸਰੀਰ ਤੇ ਮਿੱਟੀ ਚੜ ਜਾ, ਮੈਂ ਸਾਲ ਉਠਾ ਲਵਾਂ, ਅੰਦਰ ਦਾ ਰਸ ਲੈਣਾ ਚਾਹੁੰਦਾ। ਉਹਨੂੰ ਕਹਿੰਦੇ ਜੜ ਸਮਾਧੀ। ਉਹ ਉਦੋਂ ਲੱਗੀ ਮੰਨੀ ਜਾਂਦੀ ਵੀ ਜਦੋਂ ਬੰਦੇ ਦੀ ਸਮਾਧੀ ਲੱਗ ਜਾਏ, ਉਹਦੇ ਨਾਲੋਂ ਕੋਈ ਹਿਰਨ ਛਾਲ ਮਾਰ ਕੇ ਉਹਦੇ ਸਿਰ ਦੇ ਉੱਤੋਂ ਦੀ ਲੱਗ ਜਾਏ ਤਾਂ ਉਹਨੂੰ ਪਤਾ ਨਾ ਲੱਗੇ। ਉਹਨੇ ਕਿਹਾ ਲੱਗ ਜਾਏਗੀ। ਵੇਖੋ ਯੋਗ ਸਮਾਧੀਆਂ ਵੀ ਲਾ ਦੇਣੀਆਂ, ਸਾਧਨ ਵੀ ਹੋ ਗਏ, ਦਸਵੇਂ ਦੁਆਰੇ ਵੀ ਖੁੱਲ ਗਏ ਸਾਡੇ ਵਿੱਚ। ਹੁਣ ਨਾ ਕਈ ਵਾਰੀ ਕਹਿੰਦੇ ਜਿਹੜਾ ਜਿਹਦਾ ਦਸਵਾਂ ਦੁਆਰਾ ਨਹੀਂ ਨਾ ਖੁੱਲਿਆ, ਉਹਦੇ ਸਿੱਖ ਹੀ ਕੋਈ ਨਹੀਂ। ਦਸਵਾਂ ਦੁਆਰਾ ਸਿੱਖੀ ਦੇ ਮਾਰਗ ਵਿੱਚ ਆਉਂਦਾ ਹੈ, ਸਿੱਖ ਦੀ ਉਹ ਮੰਜ਼ਿਲ ਨਹੀਂ ਹੈ ਖਿਆਲ ਰੱਖਣਾ, ਰਸਤੇ ਵਿੱਚ ਆਉਂਦਾ ਜ਼ਰੂਰ, ਕੋਈ ਸ਼ੱਕ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਵੇਖੋ, ਮਨ ਨਿਰਮਲ ਨਹੀਂ ਦਸਵੇਂ ਦੁਆਰ। ਕਹਿੰਦੇ ਯੋਗੀ ਤੇਰਾ ਦਸਵਾਂ ਦੁਆਰਾ ਖੁੱਲ ਗਿਆ, ਮਨ ਵਿੱਚੋਂ ਮੈਲ ਤੇਰੇ ਕੋਈ ਨਹੀਂ ਗਈ। ਮੈਲ ਕੱਢਣੀ ਹੋਰ ਚੀਜ਼ ਹੈ, ਇੱਕ ਸਰੀਰ ਦਾ ਪਾਰਟ ਹਿੱਸਾ ਹੈ। ਮਨ ਨਿਰਮਲ ਨਹੀਂ ਦਸਵੇਂ ਦੁਆਰ। ਉਹ ਭਰਤਰੀ ਕਹਿੰਦਾ ਵੀ ਮੇਰਾ ਵੀ ਖੁੱਲ ਗਿਆ ਦਸਵਾਂ, ਤੇ ਜਿਸ ਵੇਲੇ ਸਾਰਾ ਕੁਝ ਨੇ ਪਾ ਲਿਆ ਨਾ, ਅੰਦਰ ਬਾਹਰ ਦੀ ਚੀਜ਼ ਵੇਖ ਲਈ ਕਿਵੇਂ ਜੁੜੀਦਾ, ਅੰਦਰੋਂ ਬਾਹਰੋਂ ਕਿਵੇਂ ਜੁੜੀਦਾ। ਲੋਭ ਦੀ ਮੈਂ ਗੱਲ ਕਰ ਰਿਹਾ ਸਾਂ ਵੀ ਬੰਦਾ ਉੱਥੇ ਵੀ ਹੱਥ ਮਾਰ ਲੈਂਦਾ ਜਿੱਥੇ ਕੁਝ ਵੀ ਨਹੀਂ ਹੁੰਦਾ, ਬੰਦਾ ਉੱਥੇ ਵੀ ਨੱਕ ਰਗੜੀ ਜਾਂਦਾ ਜਿੱਥੇ ਹੈ ਹੀ ਕੱਖ ਨਹੀਂ। ਉਹ ਕਹਿੰਦਾ ਵੇਖੋ ਲੋਭ ਦਾ ਕਿੰਨਾ ਵੱਡਾ ਪ੍ਰਕੋਪ ਹੈ ਬੰਦੇ ਦੇ ਮਨ ਤੇ। ਭਰਤਰੀ ਕਹਿੰਦਾ ਮੈਂ ਇੱਕ ਦਿਨ ਜਾ ਰਿਹਾ ਸੀ, ਮੈਂ ਹੀਰੇ ਛੱਡ ਕੇ ਆਇਆ ਸੀ, ਮੈਂ ਰਾਜ ਛੱਡ ਕੇ ਆਇਆ ਸੀ, ਪਰਿਵਾਰ ਛੱਡ ਕੇ ਆਇਆ, ਸਾਰਾ ਕੁਝ ਤਿਆਗ ਕੇ ਆ ਗਿਆ, ਤੇ ਇੱਕ ਦਿਨ ਪੂਰਨਮਾਸ਼ੀ ਦੀ ਰਾਤ ਤੁਰਿਆ ਜਾਂਦਾ ਗੱਲਾਂ ਸੈਰ ਕਰਨ ਲਈ, ਤੇ ਨਿਕਲਿਆ ਜਾਂਦਾ ਕਹਿੰਦੇ ਇੰਨਾ ਕੁਝ ਛੱਡਿਆ ਪਰ ਲੋਭ ਇੰਨਾ ਭੈੜਾ, ਸਾਹਮਣੇ ਨਾ ਰਾਹ ਵਿੱਚ ਕੋਈ ਚੀਜ਼ ਚਮਕਦੀ ਵੇਖੀ, ਚਮਕ ਪਈ, ਉੱਤੋਂ ਚੰਦਰਮਾ ਦੀਆਂ ਕਿਰਨਾਂ ਪੈਂਦੀਆਂ ਸਨ, ਤੇ ਉਹਨਾਂ ਕਿਰਨਾਂ ਦੇ ਨਾਲ ਦੂਰੋਂ ਚਮਕ ਪਈ, ਤੇ ਇੰਜ ਲੱਗਾ ਜਿਵੇਂ ਕੋਈ ਹੀਰਾ ਪਿਆ ਹੈ, ਉਹਦੀ ਚਮਕ ਪੈਂਦੀ, ਕਿਉਂਕਿ ਪਹਿਲਾਂ ਇਹਨੇ ਹੀਰੇ ਵੇਖੇ ਸਨ, ਰਾਜਾ ਸੀ। ਕਹਿੰਦੇ ਹੇ ਲੋਕ ਤੂੰ ਇੰਨੇ ਸਾਲ ਮੈਂ ਅਭਿਆਸ ਕਰਕੇ ਯੋਗੀ ਬਣ ਗਿਆ, ਤੂੰ ਅਜੇ ਵੀ ਨਹੀਂ ਮੇਰੀ ਜਾਨ ਛੱਡੀ। ਉੱਥੇ ਗਿਆ, ਉਹਦੇ ਉੱਤੇ ਹੱਥ ਮਾਰ ਲਿਆ ਭੁਲੇਖੇ ਨਾਲ, ਚਮਕਦੀ ਸੀ ਪਈ, ਜਦੋਂ ਹੱਥ ਮਾਰਿਆ ਉੱਥੇ ਹੀਰਾ ਨਹੀਂ ਸੀ, ਉੱਥੇ ਕਿਸੇ ਬੰਦੇ ਨੇ ਪਾਨ ਖਾ ਕੇ ਥੁੱਕਿਆ ਹੋਇਆ ਸੀ, ਥੁੱਕ ਪਈ ਹੋਈ ਸੀ। ਜਦੋਂ ਥੁੱਕ ਵਿੱਚ ਹੱਥ ਪਾਇਆ, ਹੱਥ ਸਾਰਾ ਖਰਾਬ ਹੋ ਗਿਆ। ਵੇਖਿਆ ਉਹਨੇ ਕਿਹਾ ਅਜੇ ਵੀ ਅੰਦਰ ਬੈਠਾ ਦੂਰ ਹੈ, ਇੰਨੇ ਤਿਆਗ ਵਿੱਚ ਵੀ। ਇਸ ਲਈ ਸਾਧ ਸੰਗਤ, ਇਹ ਬਿਮਾਰੀਆਂ ਬੜੀਆਂ ਡੂੰਘੀਆਂ ਨੇ, ਅੰਦਰ ਲੁਕ ਕੇ ਰਹਿੰਦੀਆਂ ਨੇ। ਕੱਪੜਿਆਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਲੋਕ ਕੱਪੜਿਆਂ ਨਾਲ ਨਹੀਂ ਜਾਂਦੀਆਂ ਬਾਹਰੋਂ ਪਾਇਆ, ਉਹ ਤੇ ਥੋੜਾ ਜਿਹਾ ਸਾਨੂੰ ਯਾਦ ਕਰਾਉਂਦੀਆਂ ਰਹਿੰਦੀਆਂ ਵੀ ਤੂੰ ਆਪ ਪਾਇਆ, ਤੇ ਥੋੜੀ ਜਿਹੀ ਬੰਦੇ ਤੇ ਪ੍ਰਭਾਵ ਰਹੇਗਾ ਵੀ ਮੈਂ ਸਿੱਖ ਹਾਂ, ਕੋਈ ਕਿਉਂ ਕਰਾਂ, ਥੋੜਾ ਜਿਹਾ ਡਰ ਰਹਿੰਦਾ। ਹੋਰ ਗੱਲ ਬੜੀ ਡੂੰਘੀ ਹੈ ਬੰਦੇ ਵਿੱਚ, ਬੜੇ ਡੂੰਘੇ ਥਾਂ ਤੇ ਵੀ ਐਵੇਂ ਨਹੀਂ। ਗੁਰੂ ਤੇਗ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਨੇ ਕਿ ਪੰਚ ਬਿਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੇ ਖੇਦ ਕਰੇ ਔਰ ਬਹੁਤ ਸਤਾਵੇ ਆਇਓ ਸ਼ਰਨ ਤੁਹਾਰੇ। ਇਹ ਬੜਾ ਸਤਾਉਂਦੇ ਨੇ। ਮਨ ਦੀ ਘਟਨਾ ਵੇਖੋ, ਆਪਾਂ ਗੁਰੂ ਦੇ ਦਰਬਾਰ ਵਿੱਚ ਬੈਠੇ ਹੁੰਦੇ ਹਾਂ, ਸਾਧ ਸੰਗਤ ਵਿਰਾਗ ਦੀ ਕਥਾ, ਵਿਰਾਗ ਦਾ ਕੀਰਤਨ ਚੱਲਦਾ ਹੁੰਦਾ, ਵਿਕਾਰ ਵਿੱਚ ਹੀ ਆ ਕੇ ਖੜੇ ਹੋ ਜਾਂਦੇ, ਵਿੱਚੋਂ ਪੈਦਾ ਹੁੰਦੇ ਨੇ। ਪੰਚ ਬਿਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੇ ਖੇਦ ਕਰੇ ਔਰ ਬਹੁਤ ਸਤਾਵੇ ਆਇਓ ਸ਼ਰਨ ਤਿਹਾਰੇ। ਕਰ ਕਰ ਹਾਰਿਓ ਅਨੇਕ ਬਹੁ ਭਾਂਤੀ। ਮੈਂ ਤੇ ਉਪਾਅ ਵੀ ਬੜੇ ਕੀਤੇ ਨੇ, ਰੋਟੀ ਛੱਡ ਕੇ ਵੇਖੀਏ, ਉਬਾਲ ਕੇ ਅੰਨ ਵੀ ਖਾਧਾ, ਬੜੇ ਉਪਾਅ ਨੇ।
लूण मर्च नहीं पाई दी विच विकारां दा संबंध है इहदे विच कोई शक नहीं कर कर हारे हो अनेक बहु भांति छोटा कत होना ये नहीं छड़दे महाराज एक ही तो चुटते ने एक गल कह दिती जिहदी अज सब तो ज्यादा निंदा हो रही है वो पंक्ति कही एक बात सुनता की ओटा साध संग मिट जाए जिन्हां ने कमाई कीती है ਉਹਨਾਂ ਦੀ ਸੰਗਤ ਤੋਂ ਬਿਨਾਂ ਇਹਨਾਂ ਤੋਂ ਕੋਈ ਨਹੀਂ ਛੁਡਾ ਸਕਦਾ ਵੱਡੇ ਵੱਡੇ ਵਿਆਖਿਆਕਾਰ ਤੁਸੀਂ ਤਿਲਕ ਦੇ ਵੇਖੋ ਸਾਧ ਸੰਗਤ ਤੋਂ ਬਿਨਾਂ ਕੋਈ ਨਹੀਂ ਛੁੱਟਿਆ ਸਾਧ ਸੰਗਤ ਦੇ ਅਰਥ ਨੇ ਗੁਰਸਿੱਖਾਂ ਦੀ ਸੰਗਤ ਇਸ ਕਰਕੇ ਡੂੰਘੇ ਥਾਂ ਤੇ ਲੋਭ ਟਿਕਿਆ ਹੋਇਆ ਹੈ ਔਰ ਲੋਭ ਖਲੋਤਾ ਸ਼ੰਕੇ ਦੇ ਸਿਰ ਤੇ ਮੈਂ ਇੱਕ ਸਿੱਖ ਦੀ ਥੋੜੀ ਜਿਹੀ ਘਟਨਾ ਤੁਹਾਡੇ ਨਾਲ ਸਾਂਝੀ ਕਰਦਿਆਂ ਗੁਰੂ ਸਿੱਖ ਦਾ ਸਭ ਕੁਝ ਬਰਦਾਸ਼ਤ ਕਰ ਲੈਂਦਾ ਹੈ ਇੱਕ ਉਹਦਾ ਹੰਕਾਰ ਬਰਦਾਸ਼ਤ ਨਹੀਂ ਕਰਦਾ ਇੱਕ ਉਹਦੇ ਮਨ ਵਿੱਚ ਗੁਰੂ ਤੇ ਸ਼ੰਕਾ ਆ ਜਾਏ ਇਹ ਦੋ ਚੀਜ਼ਾਂ ਗੁਰੂ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ ਸ਼ਰਾਬੀ ਨੂੰ ਥਾਂ ਦੇ ਦੇਗਾ ਕਿਸੇ ਵਕਤ ਝੂਠ ਬੋਲਣ ਵਾਲੇ ਨੂੰ ਵੀ ਥਾਂ ਮਿਲ ਜਾਏ ਕਿਸੇ ਵਕਤ ਹੋਰ ਅਸੀਂ ਕਈ ਤਰ੍ਹਾਂ ਦੇ ਸੂਖਸ਼ਮ ਅਪਰਾਧ ਕਰਦੇ ਹਾਂ ਉਹ ਵੀ ਗੁਰੂ ਬਖਸ਼ ਦਿੰਦਾ ਹੈ ਇੱਕ ਤੇ ਸਿੱਖ ਜਦੋਂ ਇਹ ਅੰਦਰ ਲੈ ਕੇ ਬਹਿ ਜਾਏ ਵੀ ਮੇਰੇ ਵਰਗਾ ਕੋਈ ਨਹੀਂ ਤੇ ਦੂਜਾ ਜਦੋਂ ਆਪਣੇ ਗੁਰੂ ਨੂੰ ਨਾਲੇ ਪੜ੍ਹੀ ਜਾਏ ਤੇ ਨਾਲੇ ਪੰਕਤੀਆਂ ਦੇ ਵਿੱਚੋਂ ਵਿੱਚੋਂ ਕਵੇ ਮੇਰਾ ਮਨ ਨਹੀਂ ਮੰਨਦਾ ਸ਼ਬਦ ਤੇ ਹਜ਼ੂਰ ਕਹਿੰਦੇ ਤੇਰੀ ਕਈ ਜਨਮਾਂ ਦੀ ਕੀਤੀ ਹੋਈ ਕਮਾਈ ਰੁੜ ਗਈ ਜਦੋਂ ਤੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਸ਼ੰਕਾ ਕਰ ਕੀਤਾ ਜੇ ਕੁਝ ਵੀ ਨਹੀਂ ਸ਼ੰਕੇ ਪਹਿਲਾਂ ਕਰਨ ਲੱਗ ਇਸ ਲਈ ਸਿੱਖ ਦੀ ਪਰਿਭਾਸ਼ਾ ਕੀ ਹੈ ਸਿੱਖ ਦੀ ਪਰਿਭਾਸ਼ਾ ਸਿੱਖ ਦੇ ਅਰਥ ਹੀ ਇਹ ਨੇ ਜੋ ਆਪਣਾ ਜੀਵਨ ਆਪਣੇ ਆਸਰੇ ਤੇ ਜਿਉਂਦੇ ਹੀ ਰਹਿੰਦੇ ਹਨ ਉਹਦੇ ਵਿੱਚ ਮੈਂ ਨਹੀਂ ਵੀ ਬੁੱਤ ਬਣ ਗਿਆ ਸਿਰਫ ਗੁਰੂ ਦੇ ਹੱਥਾਂ ਵਿੱਚ ਉਹਦਾ ਰਿਮੋਟ ਹੈ ਜ਼ਿੰਦਗੀ ਦਾ ਉਹ ਜਿੱਧਰ ਨੂੰ ਬਟਨ ਦੱਬਦਾ ਉੱਧਰ ਤੁਰਿਆ ਜਾਂਦਾ ਉਹਨੂੰ ਕਹਿੰਦੇ ਸਿੱਖ ਇੱਕ ਸਿੱਖ ਦਾ ਜੀਵਨ ਹੈ ਵੇਖੋ ਅਰਦਾਸ ਸਦਾ ਸਿੱਖ ਕਰੇ ਗੁਰੂ ਸਾਹਿਬ ਨੇ ਕਿਹਾ ਸਿਰੇ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇੰਨੀ ਬਾਣੀ ਉਚਾਰੀ ਹੈ ਤੇ ਜਦੋਂ ਸਾਰੀ ਬਾਣੀ ਉਚਾਰ ਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਅਖੀਰ ਤੇ ਨੇੜੇ ਲੱਗੇ ਨਾ ਉੱਥੇ ਇੱਕ ਸ਼ਬਦ ਉਚਾਰਿਆ ਇਹਨਾਂ ਕਰਕੇ ਵੀ ਇੱਕ ਪੰਕਤੀ ਕਹੀ ਤੇ ਸਿੱਖ ਨੂੰ ਰੋਜ਼ ਪੜ੍ਹਨ ਵਾਸਤੇ ਦਿੱਤੀ ਹੈ ਵੀ ਤੂੰ ਵੀ ਪੜ੍ਹਿਆ ਕਰ ਜੇ ਤੇਰੇ ਗੁਰੂ ਨੇ ਪੜ੍ਹੀ ਹੈ ਅੱਧਾ ਗੁਰੂ ਗ੍ਰੰਥ ਸਾਹਿਬ ਆਪਣੀ ਰਸਨਾ ਤੋਂ ਉਚਾਰਿਆ ਇੰਨੇ ਵੱਡੇ ਕਾਰਜ ਕੀਤੇ ਨੇ ਗੁਰੂ ਅਰਜਨ ਦੇਵ ਜੀ ਨੇ ਫਿਰ ਇਹ ਸ਼ਬਦ ਪੜ੍ਹਿਆ ਤੇਰਾ ਕੀਤਾ ਜਾਤੋ ਨਾਹੀਂ ਇਹ ਬਾਅਦ ਵਿੱਚ ਕਿਹਾ ਮੈਂ ਤੇਰੇ ਕੀਤੇ ਹੋਏ ਤੇਰੀ ਦਾਤ ਨੂੰ ਜਾਣੀ ਜਾਤੋ ਦਾ ਅਰਥ ਪਹਿਚਾਣੀ ਨਹੀਂ ਵੀ ਤੂੰ ਕੀ ਮੈਨੂੰ ਦੇ ਕੀ ਦੇ ਦਿੱਤਾ ਤੇਰਾ ਕੀਤਾ ਜਾਤੋ ਨਾਹੀਂ ਮੈਨੂੰ ਯੋਗ ਕਿਤੋਈ ਮੈਨੂੰ ਤੂੰ ਯੋਗ ਕਰ ਲਿਆ ਉੱਚਾ ਕਰ ਲਿਆ ਮੈਂ ਨਿਰਗੁਣ ਆ ਰਹੇ ਕੋ ਗੁਣ ਨਾਹੀਂ ਆਪੇ ਤਰਸ ਪਏ ਤਰਸ ਪਿਆ ਮਿਹਰਾਮਤ ਹੋਈ ਇਹਦੇ ਉੱਤੇ ਥੋੜਾ ਜਿਹਾ ਰੁਕੀਏ ਦੋ ਚੀਜ਼ਾਂ ਇਕੱਠੀਆਂ ਹੁੰਦੀਆਂ ਨੇ ਤਰਸ ਤੇ ਮਿਹਰ ਇੱਕ ਗੱਲ ਜ਼ਰੂਰ ਯਾਦ ਰੱਖਣੀ ਚਾਹੀਦੀ ਤਰਸ ਤੇ ਮਿਹਰ ਦੋਵੇਂ ਇਕੱਠੀਆਂ ਆਉਣਗੀਆਂ ਕਮਾਈ ਤੇ ਮਿਹਰ ਦੋਵੇਂ ਇਕੱਠੀਆਂ ਨਹੀਂ ਆਉਣਗੀਆਂ ਇੱਕ ਕਮਾਈ ਕਰਦਾ ਸਿੱਖ ਆ ਕਮਾਈ ਇਹਨੂੰ ਘਾਲਣਾ ਮੁਸ਼ਕਤ ਵੀ ਗੁਰੂ ਨੇ ਹੁਕਮ ਦਿੱਤਾ ਗੁਰੂ ਰਾਮਦਾਸ ਜੀ ਕਹਿੰਦੇ ਵੀ ਭਲਕੇ ਉੱਠ ਕੇ ਨਾਮ ਧਿਆ ਨਾਮ ਜਪ ਆ ਤੈਨੂੰ ਚਾਰ ਵਜਰ ਕੁਰੈਤਾਂ ਦੇ ਦਿੱਤੀਆਂ ਨੇ ਇਹ ਨਹੀਂ ਤੂੰ ਕਰਨੀਆਂ ਆ ਤੂੰ ਪੰਜ ਕਕਾਰ ਪਾਣੇ ਨੇ ਤੂੰ ਇਸ ਤਰ੍ਹਾਂ ਬੋਲਣਾ ਇਸ ਤਰ੍ਹਾਂ ਵੇਖਣਾ ਤੇਰਾ ਕੰਮ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਤੇਰੀ ਸੋਚਣੀ ਇਸ ਤਰ੍ਹਾਂ ਦੀ ਹੈ ਨਿੰਦਿਆ ਨਾ ਕਰਿਆ ਕਰ ਸੇਵਾ ਕਰਿਆ ਕਰ ਪਾਦ ਪੁਕਾਰ ਇਹ ਸਾਰੀ ਕਮਾਈ ਹੈ ਕਮਾਈ ਹੋਵੇ ਕਮਾਈ ਦੇ ਉੱਤੇ ਗੁਰੂ ਦੀ ਮਿਹਰ ਨਹੀਂ ਹੁੰਦੀ ਖਿਆਲ ਇਹ ਥੋੜਾ ਜਿਹਾ ਉਲਝਣ ਲੱਗੇਗਾ ਔਰ ਇਹਦੇ ਅਰਥ ਇਹ ਵੀ ਨਾ ਕੱਢਣਾ ਵੀ ਕਮਾਈ ਸਿੱਖ ਨੇ ਕਰਨੀ ਨਹੀਂ ਕਮਾਈ ਤੇ ਰਹਿਮਤ ਨਹੀਂ ਰਹਿਮਤ ਕਿੱਥੇ ਆਉਂਦੀ ਹੈ ਜਦੋਂ ਸਿੱਖ ਸਾਰੀ ਕਮਾਈ ਕਰਕੇ ਤੇ ਉਸ ਕਮਾਈ ਨੂੰ ਭੁਲਾ ਕੇ ਗੁਰੂ ਦੇ ਅੱਗੇ ਜਾ ਕੇ ਕਹਿੰਦਾ ਵੀ ਜੋ ਕੁਝ ਮੈਂ ਕੀਤਾ ਹੈ ਮਹਾਰਾਜ ਪਤਾ ਨਹੀਂ ਗਲਤ ਤੇ ਕਿ ਠੀਕ ਹੈ ਤੁਸੀਂ ਮੈਨੂੰ ਬਖਸ਼ ਦਿਆ ਉਦੋਂ ਕੀ ਹੁੰਦਾ ਉਦੋਂ ਤਰਸ ਆਉਂਦਾ ਗੁਰੂ ਨੂੰ ਖੁਸ਼ੀ ਆ ਜਾਂਦੀ ਖੁਸ਼ੀ ਤਾਂ ਹੁੰਦੀ ਹੈ ਵੀ ਵੇਖੋ ਮੇਰਾ ਪਿਆਰਾ ਸਿੱਖ ਕਰਦਾ ਵੀ ਸਾਰਾ ਕੁਝ ਤੇ ਫਿਰ ਮੇਰੇ ਕੋਲ ਆ ਕੇ ਡਰੀ ਜਾਂਦਾ ਵੀ ਮੈਂ ਕਿਤੇ ਗਲਤ ਨਹੀਂ ਕਰ ਰਿਹਾ ਉਦੋਂ ਕੀ ਹੁੰਦਾ ਉਦੋਂ ਤਰਸ ਆਏਗਾ ਤਰਸ ਕਦੋਂ ਆਉਂਦਾ ਹੈ
ਤਰਸ ਉਹਦੇ ਤੇ ਆਵੇਗਾ ਜਿਹਦੇ ਵਿੱਚ ਹੋਣ ਤਾਈ ਇੱਕੋ ਹੀ ਹੋਣਾ ਤਰੀਕਾ ਨਾ ਭਿਖਾਰੀ ਤੇ ਤਰਸ ਆਉਂਦਾ ਨਾ ਸਾਨੂੰ ਸਾਡੇ ਦਰਵਾਜ਼ੇ ਤੇ ਆ ਕੇ ਭੀਖ ਮੰਗਣ ਵਾਲਾ ਖੜਾ ਹੋ ਜਾਏ ਚਲੋ ਇੱਥੇ ਭੀਖ ਮੰਗਣ ਵਾਲੇ ਵੀ ਕੋਈ ਨੀ ਉਧਰ ਤੇ ਹੈ ਇੱਥੇ ਵੀ ਤੁਸੀਂ ਕਹਿੰਦੇ ਹੋਵੋਗੇ ਭਿਖਾਰੀ ਦੀ ਕੀ ਨਿਸ਼ਾਨੀ ਹੈ ਮੈਂ ਵੇਖ ਕੇ ਦੋ ਚਾਰ ਥਾਵਾਂ ਤੇ ਇੱਥੇ ਭਿਖਾਰੀ ਮੈਨੂੰ ਵਿਖਾਇਆ ਸਿੰਘਾਂ ਨੇ ਕਹਿੰਦੇ ਆ ਭਿਖਾਰੀ ਖੜਾ ਹੈ ਮੈਂ ਕਿਹਾ ਭਿਖਾਰੀ ਥੋੜਾ ਹੈ ਤੇ ਸੂਟ ਬੂਟ ਪਾ ਕੇ ਖੜਾ ਭਿਖਾਰੀ ਦੇ ਗੁਣ ਨਹੀਂ ਇਹਦੇ ਵਿੱਚ ਇਹਦੀ ਮੁਦਰਾ ਭਿਖਾਰੀ ਵਾਲੀ ਕੋਈ ਨਹੀਂ ਭਿਖਾਰੀ ਦੇ ਅਰਥ ਨੇ ਹੁਣ ਇੱਕ ਭਿਖਾਰੀ ਆਇਆ ਦਰਵਾਜ਼ੇ ਤੇ ਆ ਕੇ ਪੈਰ ਮਾਰੇ ਧਰਤੀ ਤੇ ਵੀ ਲਿਆਓ ਵੀ ਦਾਨ ਦਿਓ ਕੱਪੜੇ ਚੰਗੇ ਪਾਏ ਹੋਣ ਚੰਗੀ ਪੱਗ ਬੰਦੀ ਹੋਵੇ ਤੇ ਜਿਹੜਾ ਦੇਣ ਵਾਲਾ ਆ ਕੇ ਕਹਿੰਦਾ ਵਿਗੜਿਆ ਕੀ ਹੈ ਵਧੀਆ ਕੱਪੜੇ ਪਾ ਕੇ ਖੜਾ ਕਿੱਥੇ ਤਰਸ ਆਇਆ ਕਰੋ ਉਹ ਡੰਗ ਤੇ ਦੇ ਸਕਦਾ ਭੀਖ ਨੇ ਭੀਖ ਕਦੋਂ ਲਏਗਾ ਜਦੋਂ ਭਿਖਾਰੀ ਆਇਆ ਕੱਪੜੇ ਉਹਦੇ ਫਟੇ ਹੋਏ ਨੇ ਵਿੱਚੋਂ ਵਿੱਚੋਂ ਪੈਰਾਂ ਚ ਜੁੱਤੀ ਟੁੱਟੀ ਹੋਈ ਸਰੀਰ ਤੇ ਮੈਲ ਲੱਗੀ ਹੋਈ ਹੈ ਅੱਖਾਂ ਦੇ ਵਿੱਚ ਗਰੀਬੀ ਹੈ ਅੱਖਾਂ ਵਿੱਚੋਂ ਪਾਣੀ ਵਹਿ ਰਿਹਾ ਕਮਜ਼ੋਰੀ ਨਾਲ ਉਹ ਸਾਹਮਣੇ ਆ ਕੇ ਖੜਾ ਹੋ ਗਿਆ ਤੇ ਉਹਦੇ ਮੂੰਹ ਵਿੱਚ ਇੰਨੀ ਵੀ ਤਾਕਤ ਨਹੀਂ ਬੋਲ ਕੇ ਕਹਿ ਦੇ ਮੈਨੂੰ ਭੀਖ ਪਾ ਦੇ ਬਸ ਖੜਾ ਹੀ ਇਕੱਲਾ ਉਹਦੇ ਵੱਲੋਂ ਵੇਖ ਕੇ ਨਾ ਤਰਸ ਆ ਜਾਏਗਾ ਬੰਦੇ ਨੂੰ ਉਹ ਕਹੇਗਾ ਯਤਨ ਕਰੇਗਾ ਤੂੰ ਕੱਪੜੇ ਵੀ ਦਿਆਂ ਨੂੰ ਬਹਿ ਜਾ ਤੈਨੂੰ ਖਾਣ ਵਾਸਤੇ ਵੀ ਦੇਣਾ ਹੋਰ ਕਿਸੇ ਚੀਜ਼ ਦੀ ਲੋੜ ਹੈਗੀ ਨੀ ਤੈਨੂੰ ਉਹਦੇ ਉੱਤੇ ਤਰਸ ਆਏਗਾ ਤੇ ਉਹਨੂੰ ਫਿਰ ਭੀਖ ਦੇਗਾ ਮਾਲਕ ਜਿਹੜਾ ਹੈ ਇਸ ਲਈ ਗੁਰੂ ਅੱਗੇ ਜਦੋਂ ਸਿੱਖ ਆਵੇ ਤੇ ਬਹੁਤੀਆਂ ਡਾਈਆਂ ਸ਼ਾਈਆਂ ਦਾ ਮੇਰਾ ਅਰਥ ਇਹ ਨਹੀਂ ਵੀ ਕੱਪੜੇ ਮਾੜੇ ਪਾ ਕੇ ਆਵੇ ਅੰਦਰ ਫਿਰ ਇਸ ਤਰ੍ਹਾਂ ਦੀਆਂ ਗੱਲਾਂ ਨਾਲ ਨਾ ਲੈ ਕੇ ਆਵੇ ਮੈਂ ਇਹ ਕਰਨਾ ਤੇ ਮੈਂ ਉਹ ਹਾਂ ਇੱਥੇ ਕੁੱਝ ਨਾ ਲੈ ਕੇ ਆਵੇ ਇਸ ਲਈ ਉਹਦੇ ਸਾਰੇ ਜੋੜੇ ਖਾਨੇ ਵਿੱਚ ਜਮ੍ਹਾਂ ਕਰਾ ਕੇ ਆਉਣੇ ਚਾਹੀਦੇ ਅਸੀਂ ਉਹ ਵੀ ਨਾਲ ਲੈ ਕੇ ਆਉਂਦੇ ਜੋੜੇ ਖਾਨੇ ਵਿੱਚ ਆਪਣੀ ਜਿਹੜੀ ਹੋਂਦ ਹੈ ਬਾਹਰ ਬਾਜ਼ਾਰ ਵਿੱਚ ਤੇ ਚੱਲਦੀ ਹੈ ਉਹਨੂੰ ਉੱਥੇ ਜਮ੍ਹਾਂ ਕਰਾ ਕੇ ਇਹ ਜਦੋਂ ਸਤਿਗੁਰਾਂ ਦੇ ਸਾਹਮਣੇ ਆਵਾਂਗੇ ਗੁਰੂ ਦੀ ਨਜ਼ਰ ਪੈਗੀ ਤੇ ਤਰਸ ਆ ਜਾਏਗਾ ਕਮਾਈ ਕਰਕੇ ਸਿੱਖ ਪੂਰਨ ਹੁੰਦਾ ਹੈ ਤੇ ਪੂਰਨ ਹੋ ਕੇ ਜਦੋਂ ਨਿਮਰਤਾ ਵਿੱਚ ਜਾਂਦਾ ਹੈ ਕਿ ਆਸ ਪਿਆਸੀ ਸੇਜੈ ਆਵਾਂ ਆਗੈ ਸਹਿ ਪਾਵਾਂ ਕਿ ਨਾ ਪਾਵਾਂ ਕਿਆ ਜਾਨਾ ਕਿਆ ਹੋਏਗਾ ਰੀ ਮਾਈ ਹਰ ਦਰਸ਼ਨ ਬਿਨ ਰਹਿ ਨਾ ਜਾਏ ਕੀ ਪਤਾ ਤੂੰ ਪ੍ਰਵਾਨ ਕਰਨਾ ਵੀ ਮਸੇਜ ਤੇ ਆਇਆ ਇਹ ਹੈ ਸਿੱਖੀ ਗੁਣ ਵੀ ਹੋਣ ਤੇ ਗੁਣਾਂ ਦਾ ਹੰਕਾਰ ਵੀ ਨਾ ਹੋਵੇ ਸ਼ੰਕਾ ਨਾ ਹੋਵੇ ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਤਰਸ ਪਿਆ ਮਿਹਰਾਮਤ ਹੋਈ ਜਿਉਂ ਹੀ ਗੁਰੂ ਨੂੰ ਸਿੱਖ ਤੇ ਤਰਸ ਆਇਆ ਵੀ ਵਿਚਾਰਾ ਇੰਨੇ ਚਿਰ ਦਾ ਰੁਲਦਾ ਫਿਰਦਾ ਤੇ ਪੱਲੇ ਕੁਝ ਨਹੀਂ ਪੈਂਦਾ ਇੱਕ ਵਾਰੀ ਗੁਰੂ ਦੇ ਵਿੱਚ ਉਛਾਲ ਆਇਆ ਪਿਆਰ ਦਾ ਤੇ ਉਹਦੀ ਨਜ਼ਰ ਪਈ ਤੇ ਉਸ ਨਜ਼ਰ ਦੇ ਨਾਲ ਸਿੱਖ ਦਾ ਸਾਰਾ ਜੀਵਨ ਰੱਖ ਦਿੱਤਾ ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਜੀਵੇ ਹਰਿਆ ਇੱਕ ਹੋਰ ਸ਼ਬਦ ਆਉਂਦਾ ਗੁਰੂ ਅਰਜਨ ਦੇਵ ਜੀ ਦਾ ਜਿਹਦੇ ਵਿੱਚ ਗੁਰੂ ਕਿੰਨੀ ਤਰ੍ਹਾਂ ਸਿੱਖ ਨਾਲ ਕਿਰਪਾ ਕਰਦਾ ਉਹ ਵੀ ਸਾਂਝਾ ਕਰਦੇ ਹਾਂ ਕਿਉਂਕਿ ਬੜੇ ਸ਼ਬਦਾਂ ਦੇ ਵਿੱਚੋਂ ਵਿੱਚੋਂ ਅਸੀਂ ਚੀਜ਼ਾਂ ਪੜ੍ਹਦੇ ਹਾਂ ਸਹਿਜ ਦਾ ਬਚਨ ਹੈ ਕਿੰਨੇ ਪ੍ਰਕਾਰ ਕਿਰਪਾ ਕਰੇ ਪਹਿਲੀ ਕਿਰਪਾ ਹੈ ਕਿ ਚਤੁਰ ਦਿਸ਼ਾ ਕਿੰਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ ਕਿਰਪਾ ਕਟਾਖ ਅਵਲੋਕਣ ਕਿੰਨੋ ਦਾਸ ਕਾ ਦੂਪ ਪਿਦਾਰਿਓ ਹਰ ਜਨ ਰਾਖੇ ਗੁਰ ਗੋਬਿੰਦ ਕੰਠ ਲਾਏ ਅਵਗੁਣ ਸਭ ਮੇਟੇ ਦਇਆਲ ਪੁਰਖ ਬਖਸ਼ੰਦ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਨਾਨਕ ਦਾਸ ਮੁਖ ਤੇ ਜੋ ਬੋਲੈ ਇਹਾਂ ਉਹਾਂ ਸੱਚ ਹੋਵੇ ਇਹਦੇ ਵਿੱਚ ਚਾਰ ਪੰਜ ਪ੍ਰਕਾਰ ਦੀ ਕਿਰਪਾ ਦਿੱਤੀ ਗੁਰੂ ਅਰਜਨ ਦੇਵ ਜੀ ਵੀ ਪਤਾ ਨਹੀਂ ਕਿਹੜੇ ਤਰੀਕੇ ਨਾਲ ਕਿਰਪਾ ਹੋ ਜਾਏ ਪਹਿਲੀ ਕਿਰਪਾ ਚਤੁਰ ਦਿਸ਼ਾ ਕਿੰਨੋ ਬਲ ਆਪਣਾ ਜਦੋਂ ਕਿਸੇ ਸਿੱਖ ਤੇ ਗੁਰੂ ਕਿਰਪਾ ਕਰਦਾ ਉਹਨੂੰ ਗੁਰੂ ਕਿਰਪਾ ਵਿਖਾਉਂਦਾ ਆਪਣੀ ਸ਼ਕਤੀ ਵਿਖਾਉਂਦਾ ਬਲ ਚਤੁਰ ਦਿਸ਼ਾ ਕਿੰਨੋ ਬਲ ਕਿਉਂਕਿ ਧਰਮ ਵਿੱਚ ਬਲ ਹੈ ਨਾ ਸ਼ਕਤੀ ਹੈ ਅਸੀਂ ਤੇ ਕਹਿੰਦੇ ਹਾਂ ਜਿੱਥੇ ਕਰਾਮਾਤ ਆ ਗਈ ਉੱਥੇ ਸਾਨੂੰ ਅਜਿਹੀ ਹੋਣ ਲੱਗ ਪੈਂਦੀ ਜਿਹੜੇ ਧਰਮ ਵਿੱਚ ਕਰਾਮਾਤ ਹੀ ਨਹੀਂ ਉਹ ਧਰਮ ਤੇ ਮੁਰਦਾ ਉਹਦੇ ਵਿੱਚ ਕੀ ਹੈ ਕਰਾਮਾਤ ਦੇ ਅੰਤ ਨੇ ਪੂਰੀ ਹੋਈ ਕਰਾਮਾਤ ਆਪ ਸਿਰਜਣ ਆਰੰਭ ਧਾਰੇ ਗੁਰੂ ਅਰਜਨ ਗੁਰੂ ਰਾਮਦਾਸ ਜੀ ਦੇ ਜੀਵਨ ਵਿੱਚ ਕਰਾਮਾਤ ਹੋਈ ਪਲਟਾ ਕੇ ਰੱਖ ਦਿੱਤਾ ਸਾਰਾ ਕੁਝ ਜੀਵਨ ਪਲਟਾ ਦਿੱਤਾ ਧਰਮ ਇੱਕ ਅਨੰਤ ਸ਼ਕਤੀ ਹੈ ਧਰਮ ਦੇ ਅਰਥ ਹੀ ਇਹ ਨੇ ਉਹ ਵਾਰਦਾਤ ਜਿਹੜੀ ਸਾਡੀ ਬੁੱਧੀ ਤੋਂ ਬਾਹਰ ਹੈ ਉਹ ਵਾਪਰ ਜਾ ਸਾਡੇ ਸਾਹਮਣੇ ਜਿਸ ਸਿੱਖ ਤੇ ਗੁਰੂ ਕਿਰਪਾ ਕਰਦਾ ਹੈ ਉਹਨੂੰ
सब तो पहला अनहोनी गल होनी करके विखा दिंदा है जिहड़ी कदी सोची नहीं सी उहदे सामने वरत जांदी है ते सिख हैरान होके झुक जांदा है। इह वी गुरु दी कृपा है। चतुर दिशा केनो बल अपना। हुण गुरु नानक देव जी दा इक सिख होया राय बुलार पहला है मुसलमान सी। एक घटना वापरी सी जिहनू अज तक लोक नहीं समझ सके, अज तक नहीं किसी ने जाने। गुरु साहब एक रुख के थले आराम कर रहे हैं। मैं साहबियां तह लै रहा भी हुण यह वक्त आ गया कि सिख इतिहास नूं ते सिख गुरबाणी नूं तोड़िया जा रहा है तरीके दे नाल। गुरु नानक देव जी अपने जीवन के दौरान जदों ननकाणा साहब की छोटी उम्र ते बाहर एक रुख के थले बैठे ने, रुख के थले ने ते सवेरे उत्ते बैठे, कईयां ने कहा सौ गए सन, पर वेखो कई गल्लां जिहड़ियां ना उह थोड़ियां जिहा दिखण लगे अगे पिछे हो जांदे। सौण दी गल नहीं, जे गुरु भी जिहड़े सौ गया तां सिख की गल नहीं, सौण दी नहीं गल। उत्ते बैठे सन प्रभु सिमरन चिंतन विच, ध्यान इन्ना लग गया पता नहीं रिहा छां ही कितों। रुख के थले सवेरे बैठे ते सवेरे चढ़दे वलों सूरज निकलदा छां लैंदे वल हुंदी, सवेरे छावे बह गए। गर्मी के दिन सन, गर्मी के दिन ने इधर लेंदे वल छां आउंदी, लेंदे वल बह गए। चढ़ते सूरज सी उत्थे ज्यों बैठे, समा पता नहीं लगा, सूरज ने अपने तरीके नाल बदलना सी, सूरज उधर चला गया ते जदों सूरज लेंदे वल गया छां चढ़ते वल आ गई। ते शाम नूं राय बुलार सैर करदा फिरदा है अपने सिपाहियां दे नाल। सैर करदा करदा उस थां ते आ गया जिस रुख के थले गुरु नानक देव बैठे हुए। घोड़ा रुकिया, नाल दे पहरेदार सिपाही सन घोड़े तों उतर गया। कहन लगे ओ वेखो गायब हो गया मुसलमान सी। कहन लगे गजब हो गया, तुसीं वेखते नहीं पै सामने। कहिंदे की है, नाल दे सिपाहियां ने पुछिया। कहिंदे वेखो एक रुख की छां रुकी हुई है। कहिंदे किवें रुकी है? कहिंदे वेखो सारे रुखां दी छां ते चढ़दे पासे चली गई है, बदल गई है सूरज नाल। अज जिथे नानक बैठे ने उहदी छां उधरी खड़ी है। हुण असीं कहांगे नहीं होया, इह कदी कोई संसार मन्नेगा नहीं, इह उदों नहीं मन्निया उहदे नाल। राय बुलार दे नाल दे कहिंदे किथे छां रुकी है, उत्थे धुप है। वेखो इक्को बंदे नूं दिस रिहा है, कले राय बराय बुलार की नजर वेख रही है भी छां रुकी हुई है। उहदे नाल जिहड़ा बंदा खड़ा उह कहिंदा कोई नहीं रुकी, उहना मन्निया नहीं। ते पिछले ने कहा भी राय बुलार जिहड़ा इहनूं पता नहीं लगदा पिआ गुरु दे प्यार विच बौरा हो गया, किथे छां नहीं दिसी लगदे। ते जे नाल दिआं नूं इहना दिसी ते 500 साल हो गए ना, सानूं किथे दिसणी है? जिहड़े नाल खड़े सन बिलकुल ਉਹਨਾਂ ਨੂੰ ਵੀ ਕੋਈ ਨਹੀਂ ਦਿਸੀ, ਕੱਲੇ ਰਾਏ ਬੁਲਾਰ ਨੂੰ ਦਿਸੀਏ। ਰਾਏ ਬੁਲਾਰ ਨੂੰ ਕਿਉਂ ਦਿਸੀ? ਵੀ ਉਹ ਅੱਖ ਕੱਲੀ ਗੁਰੂ ਨਾਨਕ ਨੇ ਆਪਣੀ ਰਾਏ ਬੁਲਾਰ ਨੂੰ ਦਿੱਤੀ ਸੀ, ਸਾਰਿਆਂ ਨੂੰ ਨਹੀਂ। ਕਿਉਂਕਿ ਗੁਰੂ ਨਾਨਕ ਦਾ ਪਿਆਰ ਸੀ ਰਾਏ ਬੁਲਾਰ ਦੇ ਨਾਲ, ਤੇ ਜਿਸ ਸਿੱਖ ਨਾਲ ਗੁਰੂ ਬਹੁਤਾ ਪਿਆਰ ਕਰਦਾ ਹੈ ਉਹਨੂੰ ਦੂਜੀਆਂ ਚੀਜ਼ਾਂ ਬਾਅਦ ਵਿੱਚ ਦਿੰਦਾ, ਆਪਣੀ ਅੱਖ ਪਹਿਲਾਂ ਦੇ ਦਿੰਦਾ। ਉਹ ਗੁਰੂ ਦੀ ਅੱਖ ਦੁਆਰਾ ਵੇਖਣ ਵਾਲਾ ਹੈ, ਗੁਰੂ ਦੀ ਨਜ਼ਰ ਦੁਆਰਾ। राय बुलार के नाल ने भी नहीं मने भी छां रुक गई है। राय बुलार अखा मल मल के वेंदा है छां रुकी हुई है, जाके पैरां नूं हथ ला दिता। सतगुरां ने नजर पाई, उठ पै ते कहिंदा हजूर ये की माजरा है, सारे रुखां की छां इधर, कले रुख की छां तुहाडे वाले दी इत्थे। ते सतगुरु जदों उठे ना कहन लगे राय जी हुण वेखो, फिर उत्थे छां उहनूं वी कोई नहीं सी बदल गई। पुछया महाराज इह की सी, इह की वापरिया है? ते हजूर कहिंदे ने अपने नालदिआं नूं पुछ, उहनां नूं दिसी? कहिण लगा नहीं। कहिंदे इहनां नूं दिसेगी वी नहीं, इह टोला मेरे तों बाद वी बड़ी होणा है ना, उदों वी कहिणा कोई नहीं होई छां, इहनां उदों वी गल कहिणी है। फिर इकले तौर ते उहनां ने पुछया ये छां किवें रुकदी है? ध्यान देना, मैं शायद कल जां सवेरे बेनती कीती सी, जिन्नियां साखियां वापरियां ने
ਉਹਨਾਂ ਦਾ ਪ੍ਰਯੋਜਨ ਕੱਲੀਆਂ ਸਾਖੀਆਂ ਤੱਕ ਸੀਮਤ ਨਹੀਂ, ਉਹਦੇ ਪਿੱਛੇ ਕਿਤੇ ਗੁਰੂ ਦਾ ਉਪਦੇਸ਼ ਲੁਕਾ ਹੁੰਦਾ ਹੈ। ਰਾਏ ਗੁਲਾਬ ਨੇ ਘਰ ਜਾ ਕੇ ਪੈਰ ਫੜਦੇ ਚਰਨ ਫੜੇ ਤੇ ਪੁੱਛਿਆ, ਮਹਾਰਾਜ ਛਾਂ ਕਿਵੇਂ ਰੁਕੀ ਹੈ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਾਣਦੇ ਸਨ ਕਿ ਛਾਂ ਰੁਕਣ ਦਾ ਮਤਲਬ ਹੈ ਸਮਾਂ ਰੁਕ ਜਾਣਾ, ਕਾਲ ਦਾ ਰੁਕ ਜਾਣਾ। ਛਾਂ ਉਦੋਂ ਰੁਕਦੀ ਜਦੋਂ ਬੰਦਾ ਅਕਾਲ ਨਾਲ ਜੁੜ ਜਾਏ। ਕੱਲੀ ਛਾਂ ਨਹੀਂ ਰੁਕਦੀ, ਉੱਥੇ ਸਾਧ ਸੰਗਤ ਹਰ ਇੱਕ ਚੀਜ਼ ਰੁਕ ਜਾਂਦੀ ਹੈ, ਉੱਥੇ ਤੇ ਸਵਾਸ ਵੀ ਰੁਕਣ ਦੇ ਨੇੜੇ ਆ ਜਾਂਦਾ। ਅਕਾਲ ਨਾਲ ਜਦੋਂ ਤੂੰ ਜੁੜਦਾ ਹੈ, ਕਾਲ ਤੋਂ ਰਹਿ। ਅਸੀਂ ਕਹਿੰਦੇ ਹਾਂ ਨਾ ਬਈ ਪਤਾ ਨਹੀਂ ਲੱਗਾ, ਇੱਕ ਬੰਦਾ ਤਾਸ਼ ਖੇਡਦਾ ਹੈ ਤੇ ਤੁਸੀਂ ਵੇਖਿਆ ਹੋਵੇਗਾ ਉੱਥੇ ਪੰਜਾਬ ਵਿੱਚ ਕਈ ਮੈਂ ਸੱਜਣ ਇਸ ਤਰ੍ਹਾਂ ਦੇ ਵੇਖੇ ਨੇ ਵੀ ਖੇਤ ਤੇ ਕਾਮਿਆਂ ਦੀਆਂ ਰੋਟੀਆਂ ਲੈ ਕੇ ਤੁਰੇ ਸਨ, ਸਵੇਰੇ ਰਾਹ ਵਿੱਚ ਤਾਸ਼ ਵਾਲੇ ਬੈਠੇ ਸਨ। ਉਹਨਾਂ ਕਿਹਾ, ਆ ਜਾ ਇੱਕ ਵਾਰੀ ਲਾ ਲੈ 10 ਕੁ ਮਿੰਟ। ਰੋਟੀ ਉੱਥੇ ਰੱਖੀ, ਤਾਸ਼ ਖੇਡਣ ਲੱਗ ਪਿਆ ਤੇ ਪਰਤ ਕੇ ਸ਼ਾਮ ਦੇ 4 ਵਜ ਗਏ। ਜਿਹੜੇ ਖੇਤ ਤੇ ਕੰਮ ਕਰਦੇ ਸੀ ਉਹ ਭੁੱਖ ਨਾਲ ਆਕੜ ਕੇ ਜਦੋਂ ਆ ਪਾਏ ਨਾ, ਉਹਨਾਂ ਵੇਖਿਆ ਵੀ ਰੋਟੀ ਵਾਲਾ ਡੱਬਾ ਕੋਲ ਰੱਖਿਆ ਤੇ ਤਾਸ਼ ਅਜੇ ਵੀ ਤਾਸ਼ ਖੇਡੀ ਜਾਂਦਾ ਹੈ 5 ਘੰਟੇ। ਉਹਨਾਂ ਆ ਕੇ ਬਾਂਹ ਹਿਲਾਈ, ਉਹਨਾਂ ਕਿਹਾ ਰੋਟੀ ਲੈ ਕੇ ਆ, ਸ਼ਰਾਬ ਵਿੱਚ ਪੈ ਗਿਆ। ਕਹਿਣ ਲੱਗਾ ਮੈਂ ਤੇ 10 ਮਿੰਟ ਹੋਏ ਤੇ ਬੈਠਿਆ, 10 ਮਿੰਟ ਕਿੱਥੇ ਹੋਏ, 5 ਵਜ ਗਏ ਸ਼ਾਮ। ਹੁਣ ਉਸ ਬੰਦੇ ਦੇ 10 ਮਿੰਟ 5 ਘੰਟੇ 10 ਮਿੰਟ ਕਿਉਂ ਬਣੇ? ਕਿਉਂਕਿ ਉਹਦੀ ਰੁਚੀ ਇੰਨੀ ਤਾਸ਼ ਵਿੱਚ ਜੰਮ ਗਈ। ਜਿੱਥੇ ਰੁਚੀ ਗਹਿਰੀ ਹੋ ਜਾਂਦੀ ਹੈ ਉੱਥੇ ਘੜੀ ਗੁਆਚ ਜਾਂਦੀ ਹੈ, ਉੱਥੇ ਸਮਾਂ ਗੁਆਚ ਜਾਂਦਾ, ਉੱਥੇ ਛਾਵਾਂ ਰੁਕ ਜਾਂਦੀਆਂ, ਉੱਥੇ ਸਭ ਰੁਕਦਾ ਹੈ। ਇਸ ਤਰ੍ਹਾਂ ਕਈ ਵਾਰੀ ਸਿੱਖ ਜਦੋਂ ਪਿਆਰ ਵਿੱਚ ਬਾਣੀ ਨਾਲ ਜੁੜਦਾ ਹੈ ਨਾ, ਉਹਨੂੰ ਪਤਾ ਵੀ ਲੱਗਦਾ ਵੀ ਸਵੇਰ ਕਦੋਂ ਹੋਈ ਸੀ ਤੇ ਸ਼ਾਮ ਕਦੋਂ ਹੋਈ ਹੈ। ਬੰਦੇ ਤੇ ਮਨ ਦੀ ਰੁਚੀ ਹੈ। ਜਦੋਂ ਰਾਏ ਗੁਲਾਬ ਨੇ ਪੁੱਛਿਆ ਕਿ ਮਹਾਰਾਜ ਮੈਨੂੰ ਸਮਝਾਓ ਛਾਵਾਂ ਕਿਵੇਂ ਰੁਕਦੀਆਂ ਨੇ, ਤੇ ਸਤਿਗੁਰੂ ਬੜੇ ਗਹਿਰੇ ਧਿਆਨ ਵਿੱਚ ਚਲੇ ਗਏ। ਉਹਨਾਂ ਨੇ ਰਾਏ ਗੁਲਾਬ ਦੀ ਬਾਂਹ ਫੜ ਕੇ ਕਿਹਾ, ਕਹਿੰਦੇ ਰਾਏ ਜੀ ਇੰਨੀ ਛੇਤੀ ਛਾਵਾਂ ਨਹੀਂ ਰੁਕਦੀਆਂ, ਅਜੇ ਉਡੀਕ ਕਰੋ, ਸਮਾਂ ਆਵੇਗਾ ਜਿੱਦਣ ਛਾਂ ਰੁਕ ਜਾਏਗੀ ਮੈਂ ਤੁਹਾਡੇ ਕੋਲ ਜ਼ਰੂਰ ਆਵਾਂਗਾ। ਗੁਰੂ ਸਾਹਿਬ ਨੇ ਬਚਨ ਕਰ ਦਿੱਤਾ। ਵੇਖੋ ਉਹ ਦਿਨ ਲੰਘਿਆ, ਕਿੰਨੀਆਂ ਉਦਾਸੀਆਂ ਕੀਤੀਆਂ ਤੇ ਕਈ ਸਾਲਾਂ ਤੋਂ ਬਾਅਦ, ਕਈ ਉਦਾਸੀਆਂ ਕਰਨ ਤੋਂ ਬਾਅਦ ਇੱਕ ਦਿਨ ਭਾਈ ਮਰਦਾਨੇ ਨੂੰ ਸਤਿਗੁਰੂ ਕਹਿੰਦੇ ਨੇ, ਮਰਦਾਨਿਆਂ ਇੱਕ ਬੰਦੇ ਦੀ ਅੱਜ ਛਾਂ ਰੁਕ ਗਈ, ਚੱਲ ਉਹਨੂੰ ਮਿਲ ਕੇ ਆਈਏ। ਮਾਰੋ ਜੋ ਉਹ ਕੌਣ ਹੈ? ਆਏ ਰਾਏ ਗੁਲਾਬ ਦੇ ਕੋਲ। ਰਾਏ ਗੁਲਾਬ ਬੁੱਢਾ ਹੋ ਚੁੱਕਾ ਸੀ, ਬਜ਼ੁਰਗ ਹੋ ਚੁੱਕਾ ਸੀ। ਇਹ ਸਮਾਂ ਹੁੰਦਾ ਸਾਧ ਸੰਗਤ, ਜਿੰਨਾ ਚਿਰ ਸਮਾਂ ਨਹੀਂ ਨਾ ਹੁੰਦਾ ਸਿੱਟਾ ਨਿਕਲਣ ਦਾ। ਜ਼ਿਮੀਦਾਰ ਕਣਕ ਦੇ ਪੱਤਰ ਭਾਵੇਂ ਖਿੱਚੀ ਜਾ, ਉੱਥੇ ਸਿੱਟਾ ਕੋਈ ਨਹੀਂ ਨਿਕਲਣਾ। ਸਮਾਂ ਹੈ। ਤੁਕਾਰੀ 12 ਮਾਹ ਦੀ ਕਥਾ ਚੱਲਦੀ, ਉਹਦੇ ਵਿੱਚ ਕੱਲ੍ਹ ਜਿਹੜਾ ਸ਼ਬਦ ਆਇਆ ਸੀ ਕਿ ਦਹਿ ਦੀ ਸਾਖ ਹਰੀ ਹਰਿਆਵਲ ਸਹਿਜ ਪੱਕੇ ਸੋ ਮਿੱਠਾ। ਪੱਕਣਾ ਤੇ ਉਦਣ ਇਹਨਾਂ ਫਸਲ ਨੇ ਜਿੱਦਣ ਉਹਦਾ ਸਮਾਂ ਆ ਗਿਆ, ਭਾਵੇਂ ਕਿੰਨੀ ਖਾਦ ਪਾਈ ਉਹਦੇ ਉੱਤੇ, ਸਮਾਂ ਤੈਨੂੰ ਚਾਹੀਦਾ। ਸਤਿਗੁਰੂ ਆਏ, ਦਰਵਾਜ਼ਾ ਖੜਕਾਇਆ, ਰਾਏ ਗੁਲਾਬ ਮੰਜੇ ਤੇ ਬੈਠਾ ਸੀ, ਉੱਠਿਆ ਨਹੀਂ ਜਾਂਦਾ, ਬਜ਼ੁਰਗ ਹੋ ਗਿਆ, ਉੱਠਣ ਲੱਗਾ। ਸਤਿਗੁਰਾਂ ਨੇ ਕਿਹਾ, ਨਹੀਂ ਤੁਸੀਂ ਉੱਠਣਾ ਨਹੀਂ, ਬੈਠੇ ਆ ਕੇ ਪਿਆਰ ਦਿੱਤਾ। ਕਹਿਣ ਲੱਗਾ, ਅੱਜ ਮੇਰੀ ਜ਼ਿੰਦਗੀ ਵਿੱਚ ਇੱਕ ਗਲਤੀ ਹੈ, ਬੁਢੇਪੇ ਨੇ ਕਰਾਈ, ਪਹਿਲੀ ਵਾਰੀ ਹੋਇਆ ਤੁਸੀਂ ਆਇਓ, ਮੈਂ ਉੱਠ ਕੇ ਵਿੜਿਆ ਨਹੀਂ, ਮੈਂ ਸਤਿਕਾਰ ਨਹੀਂ ਕੀਤਾ। ਇਹ ਉਹ ਲੋਕ ਸਨ ਜਿਨ੍ਹਾਂ ਨੇ ਸਤਿਕਾਰ ਤੇ ਅਦਬ ਦੁਆਰਾ ਗੁਰੂ ਕੋਲੋਂ ਕੁਝ ਲੱਭਿਆ। ਹੁਣ ਤੇ ਮੈਂ ਕੱਲ੍ਹ ਇਹ ਸੁਣ ਰਿਹਾ ਸੀ ਵੀ ਇਹ ਵੀ ਕੋਈ ਸਿਆਣੇ ਸੱਜਣ ਕਹਿੰਦੇ ਨੇ, ਕਹਿੰਦੇ ਆਉਣ ਵਾਲੇ 10 ਸਾਲਾਂ ਨੂੰ ਤੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੀ ਲੋੜ ਵੀ ਨਹੀਂ ਰਹਿਣੀ, ਮੋਬਾਈਲ ਵਿੱਚ ਗੁਰੂ ਗ੍ਰੰਥ ਸਾਹਿਬ ਹੈ ਹੀ ਇਹਨੂੰ ਹੱਥ ਹੋ ਗਈ। ਕਹਿੰਦੇ ਵੀ ਸਮਾਂ ਆ ਜਾਏਗਾ, ਪਰ ਇਹ ਸਮਾਂ ਆਉਣਾ ਨਹੀਂ। ਇਹ ਬੜੇ ਆਏ ਨੇ ਅੱਜ ਤੋਂ ਪਹਿਲਾਂ ਗੁਰੂ ਕੀ ਮਰਿਆਦਾ ਨੂੰ ਪੜਨਾਉਣ ਵਾਲੇ, ਇਹ ਕਿਸੇ ਦੀ ਬਾਹਰ ਹੀ ਚੱਲਦੀ ਕਦੇ। ਇਸ ਕਰਕੇ ਰਾਏ ਗੁਲਾਬ ਨੇ ਕਿਹਾ, ਮੈਂ ਅਦਬ ਨਹੀਂ ਕਰ ਸਕਿਆ। ਸਤਿਗੁਰਾਂ ਨੇ ਕਿਹਾ, ਰਾਏ ਜੀ ਹੁਣ ਤੁਹਾਨੂੰ ਅਦਬ ਕਰਨ ਦੀ ਲੋੜ ਨਹੀਂ, ਕਿਉਂਕਿ ਜਿੱਥੇ ਮੈਂ ਹਾਂ ਉੱਥੇ ਤੁਸੀਂ ਹੋ, ਇੱਕੋ ਥਾਂ ਤੇ ਹੋ ਗਏ। ਅੱਜ ਉਹ ਦਿਨ ਆ ਗਿਆ ਹੈ। ਰਾਏ ਗੁਲਾਬ ਨੂੰ ਭੁੱਲ ਗਿਆ ਸੀ ਜਿਹੜਾ ਸਵਾਲ ਕੀਤਾ ਸੀ, ਛਾਂ ਕਿਵੇਂ ਰੁਕਦੀ ਹੈ। ਸਤਿਗੁਰਾਂ ਨੂੰ ਯਾਦ ਸੀ, ਕਹਿੰਦੇ ਰਾਏ ਗੁਲਾਬ ਦੱਸ, ਤੁਸੀਂ ਕਿਹਾ ਸੀ ਛਾਂ ਕਿਵੇਂ ਰੁਕਦੀ ਹੈ। ਬਾਂਹ ਫੜੀ, ਅੰਦਰ ਸਰੀਰ ਤੋਂ ਬਾਹਰ ਕਰ ਦਿੱਤਾ, ਸ਼ਬਦ ਨਾਲ ਜੋੜ ਦਿੱਤਾ। ਦੇਹ ਤੋਂ ਜਦੋਂ ਬਾਹਰ ਸੁਰਤ ਨਿਕਲੀ, ਸ਼ਬਦ ਨਾਲ ਜੁੜੀ, ਅੰਦਰ ਇੰਝ ਲੱਗਦਾ ਜਿਵੇਂ ਸਾਰੀਆਂ ਚੀਜ਼ਾਂ ਰੁਕ ਗਈਆਂ ਨੇ। ਹਜ਼ੂਰ ਕਹਿੰਦੇ ਵੇਖ, ਸੂਰਜ ਚੱਲਦਾ
ਕਹਿੰਦੇ ਨੇ ਕੁਝ ਨਹੀਂ ਚੱਲਦਾ। ਛਾਂ ਤੁਰਦੀ ਹੈ ਕਹਿੰਦੇ ਨਹੀਂ ਤੁਰਦੀ। ਸਮਾਂ ਲੱਗਦਾ ਕਹਿੰਦੇ ਮਹਾਰਾਜ ਕੁਝ ਨਹੀਂ ਚੱਲਦਾ, ਸਭ ਕੁਝ ਰੁਕ ਗਿਆ। ਉਸ ਦਿਨ ਰਾਏ ਬੁਲਾਰ ਨੂੰ ਰਹਾਉ ਦੇ ਦੁੱਖ ਦੇ ਅਰਥ ਪਤਾ ਲੱਗੇ। ਰਹਾਉ ਕੀ ਹੈ ਗੁਰੂ ਗ੍ਰੰਥ ਸਾਹਿਬ ਚ? ਰਹਾਉ ਦੀ ਕੀ ਅਰਥ? ਭਾਵੇਂ ਵਿਦਵਤਾ ਦੇ ਤੌਰ ਤੇ ਕਿਹਾ ਗਿਆ ਕਿ ਜਿੱਥੇ ਸ਼ਬਦ ਦਾ ਕੇਂਦਰੀ ਧੁਰਾ ਹੁੰਦਾ ਹੈ, ਮੈਂ ਸ਼ਬਦ ਪੜ੍ਹਿਆ ਤੇ ਇੱਕੋ ਦੁੱਖ ਤੇ ਮੈਂ ਬੇਨਤੀ ਕਰ ਰਿਹਾ, ਚਤੁਰ ਦਿਸ਼ਾ ਕੀ ਨੋਬਾ ਲੱਭਣਾ, ਇਹਦੀ ਇੱਕੋ ਦੁੱਖ ਆਉਂਦੀ। ਹਰ ਜਨ ਰੱਖ ਕੇ ਗੁਰੂ ਗੋਬਿੰਦ ਕੰਠ ਲਾਇਆ ਉਹ ਸਭ ਮੇਟੇ ਦਿਆਲ ਗੁਰ ਬਖਸ਼ੰਦ ਰਹਾਓ। ਸ਼ਬਦਾਂ ਵਿੱਚ ਰਹਾਓ ਕਿਉਂ ਹੈ? ਜੇ ਤੇ ਵਿਦਵਤਾ ਨਾਲ ਵੇਖੋ ਤੇ ਰਹਾਓ ਦੇ ਅਰਥ ਨੇ, ਇੱਥੇ ਕੇਂਦਰ ਹੈ ਸ਼ਬਦ ਦਾ, ਇਹ ਤੋਂ ਅਰਥ ਲੱਭੋ। ਪਰ ਅਸਲ ਵਿੱਚ ਸ਼ਬਦ ਵਿੱਚ ਰਹਾਓ ਦੇ ਅਰਥ ਨੇ ਠਹਿਰ ਜਾਓ, ਰੁਕ ਜਾਓ, ਖੜੇ ਹੋ ਜਾਓ। ਇਹਦੇ ਅਰਥ ਨੇ ਵੀ ਗੁਰਸਿੱਖਾ, ਜੇ ਤੂੰ ਕਿਸੇ ਵੀ ਸ਼ਬਦ ਨੂੰ ਜ਼ਿੰਦਗੀ ਵਿੱਚ ਕਮਾ ਲਏਗਾ ਤੇ ਤੇਰੀ ਜ਼ਿੰਦਗੀ ਰਹਾਓ ਬਣ ਜਾਏਗੀ, ਤੇਰੀ ਜ਼ਿੰਦਗੀ ਰੁਕ ਜਾਏਗੀ, ਤੇਰੀ ਜ਼ਿੰਦਗੀ ਨੂੰ ਮੌਤ ਨਹੀਂ ਖਾ ਸਕੇਗੀ। ਕਿਉਂਕਿ ਮੌਤ ਉਹਨਾਂ ਨੂੰ ਖਾਂਦੀ ਹੈ ਜਿਹੜੀਆਂ ਚੀਜ਼ਾਂ ਤੁਰਦੀਆਂ ਨੇ, ਜਿਹੜੀਆਂ ਚੀਜ਼ਾਂ ਰੁਕ ਜਾਂਦੀਆਂ ਨੇ ਉਹਦੇ ਚਰਨਾਂ ਵਿੱਚ ਲੀਨ ਹੋ ਜਾਂਦੀਆਂ, ਮੌਤ ਉਹਨਾਂ ਤੱਕ ਜਾ ਨਹੀਂ ਸਕਦੀ। ਸਭ ਕੁਝ ਖਲੋ ਗਿਆ ਹੈ ਤੇ ਸਤਿਗੁਰਾਂ ਨੇ ਕਿਹਾ ਰਾਏ ਬੁਲਾਰ ਜੀ ਹੁਣ ਵੇਖੋ ਰੁੱਖ ਦੀ ਛਾਂ ਕਿਵੇਂ ਰੁਕਦੀ ਹੈ। ਕਹਿਣ ਲੱਗੇ ਮਹਾਰਾਜ ਬਿਲਕੁਲ ਪਤਾ ਲੱਗ ਗਿਆ ਛਾਂ ਕਿਵੇਂ ਰੁਕੀ ਸੀ ਪਹਿਲੇ ਦਿਨ ਤੁਹਾਡੀ, ਮੈਨੂੰ ਪਤਾ ਲੱਗ ਗਿਆ। ਇਸ ਕਰਕੇ ਕਈ ਵਾਰੀ ਦੁੱਖ ਵੀ ਹੁੰਦਾ ਜਦੋਂ ਕੁਝ ਕਹਿੰਦੇ ਨੇ ਛਾਂ ਨਹੀਂ ਸੀ ਰੁਕੀ, ਕਹਿੰਦੇ ਹੁਣ ਤੇ ਇੱਥੇ ਤੱਕ ਕਹਿਣ ਲੱਗ ਪਏ ਲੋਟਾ ਵੀ ਪਾਣੀ ਵਿੱਚ ਨਹੀਂ ਸੀ ਡਿੱਗਿਆ। ਪਰ ਪਤਾ ਨਹੀਂ ਫਿਰ ਹੋਇਆ ਕੀ ਸੀ, ਇਹ ਤਾਂ ਸਮਝ ਆਉਂਦੀ ਨਹੀਂ। ਇਹ ਅਸਲ ਵਿੱਚ ਸਾਨੂੰ ਵੀ ਸਮਝ ਆਉਣੀ ਹੈ, ਜਿੰਨਾ ਚਿਰ ਗੁਰੂ ਨਾ ਵਿਖਾਏ ਉਹਨਾਂ ਚਿਰ ਸਿੱਖ ਨੂੰ ਕਿੱਥੋਂ ਸਮਝ ਆ ਜਾਏ। ਸਾਨੂੰ ਸਮਝ ਤਾਂ ਆਉਣੀ ਹੈ, ਅਰਦਾਸ ਕਰੀਏ ਮਹਾਰਾਜ ਦਿਖਾਓ। ਤੇ ਮੈਂ ਰਾਏ ਬੁਲਾਰ ਤੇ ਕਿਰਪਾ ਹੋਈ, ਮੈਂ ਗੱਲ ਕਰ ਰਿਹਾ ਸੀ ਕਿ ਇਹਦੇ ਵਿੱਚ ਕਿੰਨੇ ਤਰੀਕੇ ਦੱਸੇ ਨੇ, ਚਤੁਰ ਦਿਸ਼ਾ ਕਿੰਨੋ ਬਲ ਆਪਣਾ। ਜਿਸ ਸਿੱਖ ਤੇ ਗੁਰੂ ਕਿਰਪਾ ਕਰਦਾ ਨਾ, ਉਹਨੂੰ ਵਿੱਚ ਵਿੱਚ ਕੋਈ ਨਾ ਕੋਈ ਇਸ ਤਰ੍ਹਾਂ ਦੀ ਤਾਕਤ ਆਪਣੀ ਕ੍ਰਿਸ਼ਮਾ ਵਿਖਾ ਦਿੰਦਾ ਹੈ, ਉਹਨੂੰ ਵੇਖ ਕੇ ਫਿਰ ਉਹ ਪਰਤ ਕੇ ਪੁੱਛਦਾ ਨਹੀਂ ਕਿ ਮਹਾਰਾਜ ਤੁਹਾਡੇ ਵਿੱਚ ਤਾਕਤ ਹੈ ਵੀ ਕਿ ਨਹੀਂ। ਤੇ ਜਿਹਨੂੰ ਵਿਖਾਈ ਨਹੀਂ, ਸ਼ੰਕੇ ਤੇ ਆਪੇ ਉੱਠਣਗੇ, ਸ਼ੰਕੇ ਆਪੇ ਪੈਦਾ ਹੋਣਗੇ। ਇੱਕ ਹੋਰ ਮੈਂ ਘਟਨਾ ਕਵਾਂ ਛੋਟੀ ਜਿਹੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਿੱਖ ਹੋਏ ਨੇ ਬਾਬੇ ਬੁੱਢੇ ਦੀ ਕੁਲ ਵਿੱਚੋਂ। ਗੁਰਬਖਸ਼ ਸਿੰਘ ਵੀ ਉਹਨਾਂ ਨੂੰ ਕਹਿੰਦੇ ਰਹਿੰਦੇ ਕਿ ਬਾਬਾ ਰਾਮਦੋਸ ਸਿੰਘ। ਵੇਖੋ ਇਹ ਸ਼ੰਕੇ ਜਿਹੜੇ ਨੇ ਕਈ ਵਾਰੀ ਉੱਚੀ ਥਾਂ ਤੇ ਜਾ ਕੇ ਵੀ ਆ ਜਾਂਦੇ। ਇੱਕ ਵਾਰੀ ਗੁਰੂ ਕਲਗੀਆਂ ਵਾਲੇ ਦੇ ਕੋਲ ਬੈਠੇ ਤੇ ਸਤਿਗੁਰੂ ਬਾਹਰ ਸਿੰਘਾਂ ਦੇ ਕੋਲੋਂ ਗੱਤਕਾ ਖਿਡਾ ਰਹੇ ਨੇ, ਸ਼ਸਤਰ ਵਿਦਿਆ ਕਰ ਰਹੇ ਨੇ। ਤੇ ਭਾਈ ਰਾਮ ਕੌਰ ਸਿੰਘ ਕੋਲ ਬੈਠੇ ਨੇ ਤੇ ਭਾਈ ਰਾਮ ਕੌਰ ਸਿੰਘ ਦਾ ਜਿਹੜਾ ਸਰੀਰ ਸੀ ਨਾ, ਕਾਫੀ ਭਾਰਾ ਸੀ, ਤਕੜਾ ਸੀ। ਤੇ ਇਤਿਹਾਸ ਲਿਖਦਾ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਸਰੀਰ ਬਿਲਕੁਲ ਅਕਹਿਰਾ ਸੀ, ਪਤਲਾ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਸਰੀਰ ਬਾਰੇ ਜਿੰਨੇ ਵੀ ਕੁਝ ਲੇਖ ਮਿਲਦੇ ਨੇ ਉਹ ਇਹ ਦੱਸਦੇ ਨੇ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਸਰੀਰ ਬਿਲਕੁਲ ਪਤਲਾ ਸੀ ਤੇ ਫੁਰਤੀਲਾ ਬੜਾ ਸੀ। ਇੱਥੋਂ ਤੱਕ ਵੀ ਕਿਹਾ ਗਿਆ ਜਦੋਂ ਗਲਗੀਆਂ ਵਾਲੇ ਨੇ ਵਾਰ ਕੀਤਾ ਸੀ ਨਾ ਪਠਾਨ ਨੇ ਹਜ਼ੂਰ ਸਾਹਿਬ, ਤੇ ਉੱਥੇ ਬਹਾਦਰ ਸ਼ਾਹ ਦੇ ਕੋਲ ਇੱਕ ਅੰਗਰੇਜ਼ ਡਾਕਟਰ ਸੀ, ਉਹਨੇ ਉਹ ਭੇਜਿਆ ਸੀ ਜ਼ਖਮ ਛਿਉਣ ਵਾਸਤੇ। ਉਹਨੇ ਜ਼ਖਮ ਛੀਤੇ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ। ਤੇ ਪਿੱਛੇ ਜਿਹੇ ਇੱਕ ਸੱਜਣ ਲੁਧਿਆਣੇ ਤੋਂ ਲਾਹੌਰ ਗਏ ਸਨ, ਇਹ ਯੂਨੀਵਰਸਿਟੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਸੱਜਣ ਨੇ। ਉਹਨਾਂ ਮੈਨੂੰ ਦੱਸਿਆ, ਕਹਿੰਦੇ ਉੱਥੇ ਲਾਹੌਰ ਮੈਨੂੰ ਕਿਸੇ ਦੱਸਿਆ ਵੀ ਜਿਹੜੇ ਡਾਕਟਰ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਜ਼ਖਮ ਛੀਤੇ ਸਨ ਉਹਦੀ ਇੱਕ ਇਬਾਰਤ, ਉਹਦੀ ਇੱਕ ਲਿਖਤ ਇੱਥੇ ਕਿਤੇ ਪਈ ਹੋਈ ਹੈ, ਲੱਭ ਨਹੀਂ ਰਹੀ, ਜੋ ਉਹਨੇ ਜ਼ਖਮ ਛੀਣ ਤੋਂ ਬਾਅਦ ਲਿਖਿਆ ਸੀ। ਉਹ ਲਿਖਦਾ ਹੈ, ਉਹ ਜਿਹੜਾ ਡਾਕਟਰ ਲਿਖਦਾ ਵੀ ਮੈਂ ਬੜੇ ਲੋਕਾਂ ਦੇ ਜ਼ਖਮ ਆਪਣੇ ਹੱਥਾਂ ਨਾਲ ਛੀਤੇ ਨੇ, ਪਰ ਕਹਿੰਦੇ ਸਿੱਖਾਂ ਦੇ ਗੁਰੂ ਦਾ ਜ਼ਖਮ ਬੜਾ ਅਜੀਬ ਸੀ, ਜਦੋਂ ਮੈਂ ਛਿਉਣ ਵਾਸਤੇ ਗਿਆ ਖੂਨ ਵਹਿ ਰਿਹਾ ਸੀ ਬੱਕੀ ਵਿੱਚ, ਪਰ ਕਹਿੰਦੇ ਮੈਂ ਇੱਕ ਪਾਸੇ ਜ਼ਖਮ ਵੱਲ ਵੇਂਦਾ ਸੀ, ਇੱਕ ਪਾਸੇ ਗੁਰੂ ਦੇ ਚਿਹਰੇ ਵੱਲ। ਕਹਿੰਦੇ ਉਸ ਚਿਹਰੇ ਨੂੰ ਪਤਾ ਵੀ ਨਹੀਂ ਸੀ ਇੱਥੇ ਜ਼ਖਮ ਲੱਗਾ ਵੀ ਹੋਇਆ। ਕਹਿੰਦੇ ਮੈਂ ਫਿਰ ਉਹਨੂੰ ਸਾਫ਼ ਕਰਕੇ ਨਾ ਜਦੋਂ ਸਿਉਣਾ ਸ਼ੁਰੂ ਕੀਤਾ, ਪਹਿਲੀ ਗੱਲ ਤੇ ਉਹਦੀ ਚਮੜੀ ਏਡੀ ਮੁਲਾਇਮ ਸੀ ਵੀ ਜੇ ਮੈਂ ਉਹਨੂੰ ਖਿੱਚਦਾ ਸਾਂ ਤੇ ਟੁੱਟਦੀ ਨਹੀਂ ਸੀ, ਧਾਗਾ ਬਣ ਜਾਂਦੀ ਸੀ।
गुरु गोबिंद सिंह जी के मास की चमड़ी मसल जड़े सन। दूजी गल हुण उहनूं पता नहीं सी, उह ते संसारी बंदा सी, नाम की हुंदा ते अभ्यास की हुंदा ते सुआद की हुंदा है। कहिंदा है कि उह होर लिखदा है ਵੀ ਜਦੋਂ ਮੈਂ ਉਸ ਮਾਸ ਨੂੰ ਇਸ ਤਰ੍ਹਾਂ ਉਂਗਲ ਲਾਉਂਦਾ ਸੀ ਨਾ, ਪਤਾ ਨਹੀਂ ਕੀ ਅਜੀਬ ਜਿਹਾ ਸਵਾਦ ਉਸ ਦੇ ਵਿੱਚੋਂ ਮੇਰੇ ਹੱਥ ਨੂੰ ਚੜ ਕੇ ਤੇ ਮੇਰੇ ਦਿਮਾਗ ਤੱਕ ਆਉਂਦਾ ਸੀ। ਮੇਰਾ ਸਰੀਰ ਸਾਰਾ ਰਸ ਨਾਲ ਭਰਿਆ ਜਾਂਦਾ ਸੀ। ਇਹ ਉਹ ਆਪ ਲਿਖਦਾ ਹੈ, ਉਹ ਕਿੰਨਾ ਭਾਗਸ਼ਾਲੀ ਵਿਅਕਤੀ ਹੋਵੇਗਾ। ਇਹ ਗੁਰੂ ਦਾ ਸਰੀਰ ਕਹਿ ਤੇ ਮੈਂ ਗੱਲ ਕਰਾਂ ਵੀ ਕਈਆਂ ਨੇ ਕਲੀਆਂ ਵਾਲੇ ਪਾਤਸ਼ਾਹ ਦੇ ਸਰੀਰ ਬਾਰੇ ਇਹ ਕੋਈ ਚੀਜ਼ਾਂ ਸੀਨੇ ਬਸੀਨੇ ਨੇ ਕਾਗਜ਼ਾਂ ਵਿੱਚ ਨਹੀਂ ਆਉਂਦੀਆਂ। ਕਈਆਂ ਇਹ ਵੀ ਲਿਖਿਆ ਵੀ ਜਦੋਂ ਹਜ਼ੂਰ ਮਦਾਨੇ ਜੰਗ ਵਿੱਚ ਜਾਂਦੇ ਸਨ ਤੇ ਉਹਨਾਂ ਦਾ ਸਰੀਰ ਇਸ ਤਰ੍ਹਾਂ ਹੋ ਜਾਂਦਾ ਸੀ ਜਿਵੇਂ ਮਾਸ ਤਾਂ ਹੁੰਦਾ, ਬਿਲਕੁਲ ਇਸ ਤਰ੍ਹਾਂ ਵਲਕ ਆ ਜਾਂਦਾ ਸੀ ਜਦੋਂ ਤੀਰ ਗੋਲੀ ਕੋਲੋਂ ਲੰਘਦਾ ਸੀ ਨਾ ਆਪਣੇ ਆਪ ਨੂੰ ਬਚਾਉਣ ਲਈ, ਇਸ ਤਰ੍ਹਾਂ ਵਲਕ ਪੈ ਜਾਂਦਾ ਸੀ ਉਹਨਾਂ ਦੇ ਸਰੀਰ। ਜਾਂ ਕਿਸੇ ਨੇ ਪਿਆਰ ਵਿੱਚ ਇਹ ਵੀ ਕਿਹਾ ਕਿ ਹਜ਼ੂਰ ਦੇ ਕੇਸਾਂ ਦੇ ਕਦੀ ਕਿਸੇ ਦਰਸ਼ਨ ਨਹੀਂ ਸਨ ਕੀਤੇ। ਤੇ ਉਸ ਤੋਂ ਅੱਗੇ ਹੋਰ ਲਿਖਣ ਵਾਲੇ ਗੱਲ ਕਹਿੰਦੇ ਜਾਂ ਦੱਸਣ ਵਾਲੇ ਕਿ ਉਹਨਾਂ ਦੇ ਜਿਹੜੇ ਕੇਸ ਸਨ ਸਿਰਫ ਉਸ ਵਕਤ ਵੇਖੇ ਗਏ ਜਦੋਂ ਉਹਨਾਂ ਨੂੰ ਮਾਛੀਵਾੜੇ ਤੋਂ ਲੈ ਕੇ ਉੱਚ ਦੇ ਤੀਰ ਫੜ ਕੇ ਨਿਕਲਣਾ ਪਿਆ। ਤੁਸੀਂ ਇੱਕ ਤਸਵੀਰ ਵੇਖੀ ਹੋਵੇ। ਪਰ ਕਹਿੰਦੇ ਵੀ ਸਤਿਗੁਰਾਂ ਦੇ ਕੇਸ ਪਤਲੇ ਤੇ ਲੰਬੇ ਬਹੁਤ ਸਨ, ਉਹਨਾਂ ਦੇ ਕੇਸਾਂ ਦੇ ਦਰਸ਼ਨ ਤਾਂ ਕਿਸੇ ਨੇ ਸਰ ਕੀਤੇ ਕਿਉਂਕਿ ਉਹ ਤਕਰੀਬਨ ਜਦੋਂ ਕੇਸੀ ਇਸ਼ਨਾਨ ਕਰਦੇ ਸਨ ਉਹ ਸਵੇਰੇ 2 ਵਜੇ ਕਰ ਤੇ 2 ਵਜੇ ਕਰਕੇ। ਅੱਜ ਵੀ ਤੁਸੀਂ ਜਾਓਗੇ ਆਨੰਦਗੜ੍ਹ ਸਾਹਿਬ ਕਿਲ੍ਹਾ ਹੈ, ਉਹਦੀ ਬਾਈ ਜਿਹੜੀ ਹੈ ਚੌੜੀ ਬੜੀ ਹੈ, ਉਹਦੇ ਉੱਤੇ ਕਈ ਵਾਰੀ ਬੰਦਾ ਭਾਵੇਂ ਤੁਰੇ ਆਰਾਮ ਨਾਲ ਜਾਂ ਬੈਠਾ ਰਹੇ, ਬੜੀ ਖੁੱਲੀ ਹੈ, 3-4 ਫੁੱਟ ਦੀ ਬਾਈ ਕੰਧ ਹੈ। ਕਹਿੰਦੇ ਵੀ ਅੰਮ੍ਰਿਤ ਵੇਲੇ ਹਜ਼ੂਰ ਕੇਸੀ ਇਸ਼ਨਾਨ ਕਰਕੇ ਆਪਣੇ ਕੇਸ ਪਿੱਛੇ ਨੂੰ ਸੁੱਟ ਕੇ ਤੇ ਜਦੋਂ ਪਿੱਛੇ ਸਿੱਟਦੇ ਸਨ ਉਹਨਾਂ ਦੇ ਕੇਸ ਉਹਨਾਂ ਦੀਆਂ ਪਿੰਨੀਆਂ ਤੱਕ ਜਾਂਦੇ ਸਨ, ਇੰਨੇ ਲੰਬੇ ਸਨ। ਔਰ ਉਸ ਕੰਧ ਦੇ ਉੱਤੇ ਨਾਲੇ ਕੇਸ ਹਰੇ ਕਰਦੇ ਸਨ ਤੇ ਨਾਲੇ ਨਿਤਨੇਮ ਕਰਿਆ ਕਰਦੇ। ਉਹ ਉਹਨਾਂ ਦਾ ਇਹ ਹਵਾਲਾ ਦਿੰਦਾ ਹੈ ਉਹਨਾਂ ਦੇ ਸਰੀਰ ਦਾ। ਮੈਂ ਗੱਲ ਕਰ ਰਿਹਾ ਸੀ ਕਿ ਸਤਿਗੁਰਾਂ ਦੇ ਸਰੀਰ ਦੀ ਜਿਹੜੀ ਘਟਨਾ ਹੈ ਉਹ ਪਤਲਾ ਸੀ, ਦੁਪਹਿਰਾ ਸੀ ਤੇ ਭਾਈ ਰਾਮ ਕੌਰ ਸਿੰਘ ਉੱਥੇ ਬੈਠੇ ਨੇ, ਸਿੰਘ ਜਿਹੜੇ ਨੇ ਸ਼ਸਤਰਾਂ ਦਾ ਅਭਿਆਸ ਤਾਂ ਕਰਦੇ ਨੇ ਤੇ ਭਾਈ ਰਾਮ ਕੌਰ ਸਿੰਘ ਦੀ ਤਕੜੇ ਸਨ ਸਰੀਰ ਦੇ। ਉਹਨਾਂ ਦੇ ਮਨ ਵਿੱਚ ਨਾ ਇੱਕ ਖਿਆਲ ਆ ਗਿਆ ਵੀ ਗੁਰੂ ਗੋਬਿੰਦ ਸਿੰਘ ਨੇ ਕੰਮ ਤੇ ਸ਼ੁਰੂ ਕਰ ਲਿਆ, ਹਥਿਆਰਾਂ ਵਾਲਾ ਤਲਵਾਰਾਂ ਵਾਲਾ ਇਹ ਕੰਮ ਤੇ ਸ਼ੁਰੂ ਕਰ ਲਿਆ ਤੇ ਟੱਕਰ ਬੜੀ ਵੱਡੀ, ਔਰੰਗਜ਼ੇਬ ਛੋਟਾ ਬਾਦਸ਼ਾਹ ਨਹੀਂ। ਅਸੀਂ ਆਮ ਬੰਦੇ ਹਾਂ, ਖਿਆਲ ਹੁੰਦਾ ਕਿ ਜਦੋਂ ਕੰਮ ਸ਼ੁਰੂ ਹੋ ਗਏ ਮਨ ਵਿੱਚ ਸ਼ੰਕਾ ਆਇਆ ਵੀ ਕਿਵੇਂ ਮੁਕਾਬਲਾ ਕਰਾਂਗੇ। ਤੇ ਨਾਲੇ ਉਹਨੇ ਇਹ ਵੀ ਸੁਣਿਆ ਸੀ ਵੀ ਇਹਨਾਂ ਦੇ ਦਾਦੇ ਜਿਹੜੇ ਸਨ ਗੁਰੂ ਹਰਗੋਬਿੰਦ ਸਾਹਿਬ ਉਹਦੇ ਸਰੀਰ ਬੜਾ ਭਾਰਾ ਸੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਪਰ ਪੁਕਾਰੇ। ਕਈਆਂ ਨੇ ਲਿਖਿਆ ਵੀ 2 ਕੁਇੰਟਲ ਵਜਨ ਸੀ ਉਹਨਾਂ ਦਾ, ਘੋੜਾ ਵਜਨ ਨਹੀਂ ਸੀ ਚੁੱਕਦਾ ਤੇ ਸਾਡੇ ਵਾਲੇ ਗੁਰੂ ਹੁਣ ਤੇ ਵਿਚਾਰੇ ਕਮਜ਼ੋਰ ਜਿਹਾ ਨੇ। ਸ਼ੰਕਾ, ਮੈਂ ਸ਼ੰਕੇ ਦੀ ਗੱਲ ਕਰ ਵੀ ਗੁਰੂ ਗੋਬਿੰਦ ਸਿੰਘ ਦਾ ਸਰੀਰ ਤੇ ਕਹਿਰਾ ਗਿਆ ਤੇ ਭਾਈ ਸਾਹਿਬ ਮਨ ਵਿੱਚ ਕਈ ਵਾਰੀ ਇਹ ਵੀ ਖਿਆਲ ਕਰਦੇ ਵੀ ਆਪਾਂ ਕੋਈ ਨੂੰ ਸਮਾਨ ਪੰਜੀਰੀ ਬਣਾ ਕੇ ਖਵਾਈਏ ਥੋੜੇ ਜਿਹੇ ਤਕੜੇ ਹੋਣ ਤਾਂ ਹੀ ਜੰਗ ਸ਼ੁਰੂ ਤੇ ਕਰਨ ਲੱਗੇ ਨੇ, ਅੱਗੋਂ ਬਣੇਗਾ ਕਿਵੇਂ। ਇਹ ਗੱਲਾਂ ਚੱਲ ਰਹੀਆਂ ਉਹਨਾਂ ਦੇ ਮਨ ਵਿੱਚ। ਸਤਿਗੁਰਾਂ ਨੇ ਪਾਸਾ ਪਰਤ ਕੇ ਦੇਖਿਆ, ਵੇਖਦੇ ਨੇ ਵੀ ਭਾਈ ਸਾਹਿਬ ਕੀ ਸੋਚਾਂ ਸੋਚੀ ਜਾਂਦੇ ਵੀ ਗੁਰੂ ਕਿਵੇਂ ਮੁਕਾਬਲਾ ਕਰੇਗਾ, ਸਰੀਰ ਤੇ ਹੋਣਾ ਬਿਲਕੁਲ ਸ਼ੰਕਾ ਹੈ। ਸਤਿਗੁਰਾਂ ਨੇ ਉਸ ਵੇਲੇ ਭਾਈ ਦਇਆ ਸਿੰਘ ਨੂੰ ਬੁਲਾਇਆ, ਕਹਿਣ ਲੱਗੇ ਦਇਆ ਸਿੰਘ ਜੀ ਹਾਥੀ ਲਿਆਓ, ਅਸੀਂ ਸੈਰ ਕਰਨ ਜਾਣਾ ਹੈ। ਹਾਥੀ ਆ ਗਿਆ, ਹਾਥੀ ਬੈਠ ਗਿਆ ਕਿਉਂਕਿ ਜਦੋਂ ਵੀ ਹਾਥੀ ਤੇ ਸਵਾਰ ਹੋਣਾ ਹੋਵੇ ਹਾਥੀ ਨੂੰ ਬਿਠਾਉਣਾ ਪੈਂਦਾ ਹੈ, ਉਹ ਬਹਿ ਜਾਂਦਾ, ਉਹ ਸਿਖਾਇਆ ਹੁੰਦਾ ਹੈ। ਹਾਥੀ ਬੈਠ ਗਿਆ ਤੇ ਸਤਿਗੁਰਾਂ ਨੇ ਹਾਥੀ ਦੇ ਹੌਦੇ ਨੂੰ ਹੱਥ ਪਾਇਆ ਉੱਤੇ ਚੜ੍ਹਨ ਵਾਸਤੇ, ਤੇ ਜਦੋਂ ਹਾਥੀ ਤੇ ਚੜ੍ਹਨਾ ਹੋਵੇ ਤਾਂ ਨਾਲ ਜਾਂ ਕੋਈ ਚੀਜ਼ ਚਾਹੀਦੀ ਉੱਚੀ ਜਾਂ ਕੋਈ ਬੰਦਾ ਖੜਾ ਹੋ ਜਾਏ ਜਿਹਦਾ ਸਹਾਰਾ ਲੈ ਕੇ ਬੰਦਾ ਉੱਤੇ ਚੜ੍ਹੇ। ਜਦੋਂ ਹਾਥੀ ਬੈਠਾ ਹੋਵੇ ਨਾ ਤੇ ਸਤਿਗੁਰੂ ਜਦੋਂ ਬੈਠੇ ਨਾ, ਹਾਥੀ ਬੈਠ ਗਿਆ ਤੇ ਹਜ਼ੂਰ ਚੜ੍ਹਨ ਲੱਗੇ ਤੇ ਇੱਕ ਸਿੱਖ ਝਟਪਟ ਰੋਜ ਵਾਂਗੂ ਆ ਗਿਆ ਵੀ ਮੈਂ ਖੜਾ ਹੋ ਜਾਂਦਾ ਮੇਰੇ ਮੋਢੇ ਨੂੰ ਹੱਥ ਪਾ ਲੈਣਗੇ ਤੇ ਮੋਢੇ ਨੂੰ ਹੱਥ ਪਾ ਕੇ ਉੱਤੇ ਚੜ੍ਹ ਜਾਣਗੇ। ਹਜ਼ੂਰ ਕਹਿੰਦੇ ਨਹੀਂ, ਸਿੱਖਾ ਤੂੰ ਰਹਿਣ ਦੇ। ਭਾਈ ਸਾਹਿਬ ਭਾਈ ਰਾਮ ਕੌਰ ਸਿੰਘ ਨੂੰ ਬੁਲਾ ਕੇ ਉਹਨਾਂ ਨੂੰ ਕਹਿ ਮੈਨੂੰ ਸਹਾਰਾ ਦੇਣ।
शंका से अंदर। शंका को कभी बर्दाश्त नहीं करे भाई राम कौर सिंह। फिर भी देखो उन्होंने मन में ख्याल आया भी मैं अगे हूं, मेरा शरीर तगड़ा है, मैं बड़ी गहरी है। जब अगे हो सतगुरां ने इस तरह हाथ रखे उत्ते, अजे दो बोटे रखे सन, भाई राम कौर सिंह प्रतीत होया मेरे ते पता नहीं किन्ने बरबतों का वजन पै गया। शरीर उस वे जमीन में तसन हो गया, एक दम झुक गया थले, भार नहीं सह गया दो उंगलों का। सतगुरु कलगिया वाले पातशाह ने वजन किया, भाई साहब तुम तकड़े बड़े हो, तकड़े हो वजन सहो। कह लगे नहीं महाराज, तुहाडा वजन मेनू होश आ गई, तुहाडा वजन नहीं मैं सह सकता। हजूर कहते भाई साहब जी अजे तो दो उंगलों टिकिया ने, बाकी तो अजे सारा गुरु गोबिंद सिंह रहिंदा है, फिर क्यों वरते। इसलिए असं जो लोग गुरु को तोलन लग पे ना, अजे उंगल एक भी नहीं वेखी। जिदन अपने गुरु ने उंगल वरत ले ना, वरत के दिसना कुछ भी नहीं। इतने वे वे आए हैं, इसलिए सानू सुमत में रहना चाहिए, भय में। चतुर दिशा किनो बल अपना, गुरु उन्हें सिखा अपना बल विखा देता है जिन्हों से उन्हें रहमत करनी होंगी। सिर उपर कर धारियो, कई कृपा सिर से हथ रख के कर देता है। चतुर दिशा किनो बल अपना, सिर उपर कर धारियो, कृपा कटाक अवलोकन किनो, कृपा कटाकदार से मेहर भरी नजर भर के कई तार देता है। दास का दुख बिगारे हो, हर जन रख के गुर को बिंद, कंठ लाए अवगुण सब बेटे, दयाल पुरख बख्शन, जो मांगे ठाकुर अपने, सोई सोई देवे, नानक दास यह सुख मांगे, जो मांगे ठाकुर अपने ते सोई सोई देवे, नानक दास मुख ते जो बोले इहां उहां सच होवे। इसलिए सतगुरां दे चरणां विच दोवें दाता अपने लोभ को केनो मीत, सगल पदार्थ मुक्त पद दी, मुक्ति का पद मुक्ति की अवस्था नाम आओ। जिते इन्हां चिर बैठे हो दो मिनट वास्ते नाम जपिए, सारे सारे कागज चित हो के चौंकड़ा मार के बैठो, गुरु चरणों में हाजिरी लवाइए, कोई भी रसना खाली नहीं रहनी चाहिए। सारे ने बोलना वाहे गुरु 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 वाहे
उच्चारण करते हो प्रकार जो भुला चुका हुई और बख्शन जो सब बख्श